जैसे भी देख रहे हो तुम, मैं केपी सिंह टू द पॉइंट में सब का स्वागत करता। धारा 370 भारतीय जनता पार्टी का एक वादा सीगा, इनू हटाया जाऊगा। धारा 370 हटाने के 2 साल बीत चुके हैं। उस तो बाद जम्मू कश्मीर तो लैके लद्दाख तक तो पूरे देश तक कौमी पद्धर ते चीन पाकिस्तान तो अफगानिस्तान तक अमरीका तक कौमांतरी पद्धर ते की कुछ बदलिया जम्मू कश्मीर के लोगों वास्ते, घाटी के लोगों वास्ते, उन्होंने वास्ते की कुछ बदलिया? क्योंकि बीजेपी यह दावा करती है कि दहशतगर्दी से लगाम लगी है, विकास की गंगा जड़ी वह वह रही है। जो भारतीय जनता पार्टी यह दावा करती है तो गुपकार समझौता कुछ होर कहता है, तो जो गुपकार की गल होती है तो उदो राजनीति की गल होती है। घाटी तो राजनीति तक बहुत सारे सवाल बाकी है। असं यही पूछेंगे, 370 हटाने 2 साल बाकी ने किहड़े सवाल? प्रधानमंत्री ने इस मौके की किया ते महबूबा मुफ्ती सबका मुख्यमंत्री उन्होंने की किया, वो सुनिए। करीब करीब 7 दशक के बाद 2 साल पहले 5 अगस्त को ही आर्टिकल 370 को हटाकर जम्मू कश्मीर के हर नागरिक को हर अधिकार हर सुविधा का पूरा भागीदार बनाया गया था। ये नहीं चलेगा, हम इसकी मजम्मत करते हैं और इसको हम रिजिस्ट करेंगे, क्योंकि हमारा वजूद तभी कायम होगा जब हम सब लोग मिलके, जो इन्होंने 2019 में 5 अगस्त को किया, जब तक हम अपनी कानूनी पोजीशन बहाल करके मसले कश्मीर के हल के लिए हिंदुस्तान की सरकार को मजबूर करेंगे वो जम्मू कश्मीर के लोगों के साथ भी बातचीत करे, इंटरनल डायमेंशन एड्रेस करने के लिए और एक्सटर्नल डायमेंशन के लिए भी वो पाकिस्तान के साथ बात करे। इसके बगैर कोई चारा नहीं, क्योंकि ऑलरेडी वो पाकिस्तान के साथ बात कर रहे हैं, जिसकी वजह से सीज फायर हुआ, जिसकी वजह से इन्फिल्ट्रेशन कम हुई। तो हमारा मानना है, पीडीपी का मानना है कि जम्मू कश्मीर को हिंदुस्तान और पाकिस्तान के बीच में अमन का पुल बनना होगा, ये लड़ाई झगड़े बंद करने होंगे। वड़ा सवाल इस डिबेट के ये पूछा कि धारा 370 हटाने के बाद कौमी ते कौमांतरी पद्धर तक भारत का हासिल की है। इस सवाल से बहस होगी, मेहमान साढ़े मौजूद है, उन्होंने तुम्हारा तारीफ करवाना, तो उस तो बाद डिबेट शुरू करते। विक्रमजीत सिंह सीनियर जर्नलिस्ट ने, विक्रमजीत सिंह ने उत्थे बड़े लंबे अरसे तक कवरेज भी की है, उन्होंने कारगिल जंग भी कवर की हुई, उन्होंने पाकिस्तान के सुभाव का भी पता है, तो गलवान घाटी तो लैके चाइना तक के सुभाव का भी पता है। इस करके विक्रमजीत सिंह सद्या असी। विक्रमजीत सिंह थोड़ा बहुत स्वागत है। दयाल सोढ़ी भारतीय जनता पार्टी स्पोक्सपर्सन है, ये अक्सर आपकी पार्टी के बारे ये गल कहती है कि साड़ी पार्टी सारों एक रखने की कोशिश करती है, तो धारा 370 है जोड़ा वह भी इसे का एक हिस्सा है। तो दयाल सोढ़ी समझ की कोशिश करा है कि कुछ बदलिया उत्थे, विकास की यह कहें असी बिहार आजगी बहार आजगी, वह विकास किन्ना आया? दयाल सोढ़ी थोड़ा बहुत स्वागत है। प्रिंस कुलर कांग्रेस स्पोक्सपर्सन है, इन्हों की पार्टी धारा 370 के मामले तो हूँ की कहती है, तो उदों की क्या सी धारा 370 हटाई गई सी? बहुत सारे सवाल इन्हों की धिर तो भी बाकी है। प्रिंस कुलर थोड़ा बहुत स्वागत है। मुहम्मद खालिद पोलिटिकल एनालिस्ट ने, मुहम्मद खालिद हरानों देश की सियासत बारे भी पता, तो जिहड़ी देश तो बाहर की सियासत उस बारे भी पता, तो जो पाकिस्तान ते चीन की गल हुंदी है तो उदों धारा 370 का मामला जिहड़ा वह वड्डा हो जाता है। हुण पाकिस्तान की कर रहा, चाइना हुण की कर रहा, तो इस पूरे मामले के नाल कौमांतरी पद्धर ते भारत की इमेज बिल्डिंग है जिहड़ी परसैप्शन जिहनूं कहा जाता है, वह परसैप्शन किन्नी बिल्डिंग हुई है, तो जम्मू कश्मीर के लोगों का कोई भला होया कि नहीं होया, लद्दाख के लोगों का की बनया, बहुत सारे सवाल है, तो यह मुहम्मद खालिद समझने की कोशिश कर रहे हैं। खालिद साहब तुहाडा बहुत स्वागत है। सब तो पहला सवाल दयाल सोढ़ी, वैसे तुहानूं करना बनता है पर मैं तुहानूं नहीं कर रहा, मैं बाद च आऊँगा तुहाडे कोल। विक्रमजीत जे तुसीं संखेप विच मैनूं दस सको, 2 साल दे विच किंदे लई की बदलिया? देखो जी, सब तो पहला कश्मीर नू 2 साल दी जजमेंट करनी बड़ी खतरनाक प्रोपोजिशन है, क्योंकि कश्मीर दी हिस्ट्री बहुत ट्रबल्ड हिस्ट्री है। तुसीं पार्टीशन तो लै लो, किन्नियां जंगा हुई हैं कश्मीर उपर, पोलिटिकल इंस्टेबिलिटी किन्नी कश्मीर च रही है, नॉट जस्ट नाउ, ओवर द डेकेड। किन्ने साल इंतजार करी है? आई थिंक इट विल टेक अ लॉन्ग टाइम टू नो कि इस आर्टिकल 370 दी एब्रोगेशन दे बाद कश्मीर ते और भारत ते की इहदा असर होया, सो वील हैव टू रियली वेट। बट दैट सैड, असी स्ट्रेट फॉरवर्डली ये कह सकते हैं कि टेररिज्म ते इन्होंने काफ़ी जबरदस्त हमला किया हैगा। टेररिज्म दे जिहड़े फाइनैंशियल नैटवर्क सीगे, इन्होंने जिहड़े उन्होंने ओवरग्राउंड वर्कर सीगे, उन्हां ते जबरदस्त इन्वेस्टिगेशन और प्रोसिक्यूशन हुई है। एंड इफ यू लुक के टेररिज्म काफ़ी सिग्निफिकेंट ड्रॉप होया है जम्मू कश्मीर में, जो सरकार दावा कर दी भी तुसी सहमत हो? यस, आई एम सहमत विद दैट। सेकंडली आई थिंक
अ वेरी गुड पार्ट ऑफ आर्टिकल 370 एब्रोगेशन वॉज कि जिहड़ा इन्होंने लद्दाख नूं एक सैपरेट स्टेटस देता क्योंकि वॉट असी रिलाइज नहीं कर रहे कि चाइना वॉज नाउ एक्सपलॉयटिंग द लद्दाख विच जिहड़ी एलीनेशन आ रही सी लद्दाखीज़ विच क्यों क्योंकि दे वर बींग रूल्ड बाय कश्मीर एंड बींग नगलैक्टिड और चाइना उन्होंने एक्सप्लॉयट करने की कोशिश कर रही थी सो आई थिंक ये लद्दाख को सैपरेट स्टेटस करके अपना उन्होंने इज अ अनदर वेरी गुड मूव नहीं तुम आर्टिकल 370 नैशनल पॉलिसी के तहत मानते हो या इंटरनेशनल पॉलिसी के तहत मानते हो नहीं ये एक 370 का जो एब्रोगेशन है ये एक आइडियोलॉजिकल प्रोजेक्ट है बीजेपी आर एस एस का और एक एक डोमैसटिक पोलिटिक्स ली परसैप्शन मैनेजमेंट ली बीजेपी का बड़ा इंपॉर्टेंट है क्योंकि अज तुसी देखो तो लोग कहेंगे चलो मोदी जी ने ये नहीं कर पाए महंगाई बड़ी होगी वो होगी वो होगी पर लोग ये भी कहेंगे देखो कश्मीर में मोदी जी ने बहुत बड़ा कांड कर दिया सो ये पोलिटिकली इन्हों बहुत सूट करता है टू शो कि असी पैम्पर्ड कश्मीर नूं स्पैशल स्टेटस नूं असी रिमूव करता ठीक राइट सो आई थिंक दोज आर दी फैसेट्स बट आई थिंक 370 has also led to Chinese hostility क्योंकि जो पार्लियामेंट में अमित शाह जी ने स्टेटमेंट दी थी कि अक्साई चिन भी साडा हैगा और पीओके भी साडा हैगा उदे कुछ महीनों बाद ही चाइनीज़ ने लद्दाख में 5-6 जगह आके अटैक किया हैगा ठीक सो इनू तुसी एक लार्जर फ्रेमवर्क में देखोगे तो बहुत कॉम्पलैक्स है बहुत कॉम्प्लीकेटड है और अगे की होंदा है क्योंकि जस्ट आई जस्ट से द लास्ट क्योंकि कश्मीर जड़ा है उदे सारा फ्रंटियर हैगा अनसैटल्ड है उदे इंटरनेशनल बाउंड्री नहीं आ रही सो दैट टेरेन ऑल्टीट्यूड उदी एक्सेस बहुत मुश्किल है तीजा उदा डेमोग्राफिक प्रोफाइल चौथा दो बड़े तकड़े और होस्टाइल कंट्री साढ़े नाल उपर बैठिया ने सो ए रियलिटीज आर्टिकल 370 डज नॉट रियली टैकल ठीक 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 मैं वापस आऊंगा मोहम्मद खाली जी जी सर मैं कौमांतरी पद्धर से थोड़ा मैं रिएक्शन जरूर जानना चाहुंदा ते नाले भी जानना चाहुंदा जम्मू कश्मीर लद्दाख इन्हां हिस्सों की इंपैक्ट पिया दो साल दे विच तुसी दस सकते हो विक्रमजीत हरे कह रहे हैं कि हजे टू अर्ली है जे असी इहनां ते गल करदे हां सानू हजे होर लंबे सालों का इंतजार करना पवेगा खालिद साहब देखो जे आपां दो जिहड़े साल बीते हैं इन्हां दा आंकलन करिए 370 ਨੂੰ ਰਿਮੂਵ ਕਰਨ ਦੇ ਵਿੱਚ ਜਿਹੜੇ ਮੋਟੀਆਂ ਮੋਟੀਆਂ ਚੀਜ਼ਾਂ ਸੀਗੀਆਂ ਜਿਹੜੀ ਕਿ ਬੀਜੇਪੀ ਦੀ ਸਰਕਾਰ ਕਹਿੰਦੀ ਸੀਗੀ ਉਹ ਥਾ ਕਿ 370 ਜਿਹੜੇ ਹੈਗੇ ਆ ਰੂਟ ਕਾਜ਼ ਹੈ ਟੈਰਰਿਜ਼ਮ ਦਾ ਔਰ ਕੁਛ ਫੈਮਲੀਆਂ ਹੀ ਰਾਜ ਕਰ ਰਹੀਆਂ ਨੇ ਜੰਮੂ ਐਂਡ ਕਸ਼ਮੀਰ ਦੇ ਉੱਪਰ ਕਸ਼ਮੀਰ ਜਿਹੜਾ ਹੈਗਾ ਉਹਦੀ ਰਾਜਨੀਤੀ ਜੰਮੂ ਦੇ ਉੱਪਰ ਤੇ ਲੱਦਾਖ ਦੇ ਉੱਪਰ ਡੋਮੀਨੇਟ ਕਰਦੀ ਹੈ ਡਿਵੈਲਪਮੈਂਟ ਜਿਹੜੀ ਹੈਗੀ ਹੈ ਲੋਪਸਾਈਡਿਡ ਹੈ ਜੰਮੂ ਕਸ਼ਮੀਰ ਦੇ ਵਿੱਚ ਔਰ ਇਹਦੇ ਨਾਲ ਜਿਹੜਾ ਜੰਮੂ ਕਸ਼ਮੀਰ ਹੈ ਉਹ ਟੋਟਲੀ ਇੰਡੀਆ ਦੇ ਨਾਲ ਇੰਟੀਗ੍ਰੇਟ ਹੋ ਜਾਏਗਾ ਇਹ ਕੁਛ ਮੋਟੀਆਂ ਚੀਜ਼ਾਂ ਸੀਗੀਆਂ ਜਿਹਨਾਂ ਨੂੰ ਲੈ ਕੇ ਇੱਕ ਨੈਰੇਟਿਵ ਬਿਲਡ ਕੀਤਾ ਸੀਗਾ ਕਿ ਆਰਟੀਕਲ 370 ਜਿਹੜੀ ਹੈਗੀ ਆ ਖਤਮ ਕੀਤੀ ਜਾਵੇ ਯਾਨੀ ਕਿ ਸਪੈਸ਼ਲ ਪ੍ਰੋਵੀਜ਼ਨ ਜਿਹੜੀਆਂ ਕਿ ਪਾਰਟ 21 ਜਿਹੜਾ ਸਾਡੇ ਸੰਵਿਧਾਨ ਦਾ ਹੈ ਉਹਦੇ ਵਿੱਚ ਦਿੱਤੀਆਂ ਗਈਆਂ ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ ਲੇਕਿਨ ਇੱਕ ਚੀਜ਼ ਹੈਗੀ ਹੈ ਕਿ ਇਹਦੇ ਨਾਲ ਨਾਲ ਹੋਰ ਵੀ ਸਟੇਟਸ ਨੂੰ ਕਈ ਸਪੈਸ਼ਲ ਪ੍ਰੋਵੀਜ਼ਨਸ ਹੈਗੀਆਂ ਉਹ ਮੈਂ ਬਾਅਦ ਚ ਗੱਲ ਕਰਾਂਗਾ ਉਸ ਤੋਂ ਬਾਅਦ ਹੁਣ ਹੈਗਾ ਕਿ ਕਿਆ ਹੋਇਆ ਦੋ ਸਾਲਾਂ ਦੇ ਵਿੱਚ ਦੋ ਸਾਲਾਂ ਦੇ ਵਿੱਚ ਜਿਹੜੀ ਟੈਰਰਿਜ਼ਮ ਹੈ ਉਹ ਘਟੀ ਹੈ ਨੋ ਡਾਊਟ ਲੇਕਿਨ ਸਟੈਂਪ ਆਊਟ ਨਹੀਂ ਹੋਈ ਐਗਜ਼ਾਮਪਲ ਪਿਛਲੇ ਦੋ ਸਾਲਾਂ ਤਕਰੀਬਨ 200 ਦੇ ਕਰੀਬ ਬੰਦਾ ਜ਼ਖਮੀ ਵੀ ਹੋਇਆ ਹੈ ਔਰ 60-70 ਬੰਦੇ ਮਰੇ ਵੀ ਹੈ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਪੋਲੀਟੀਕਲ ਐਕਟੀਵਿਟੀ ਜਿਹੜੀ ਹੈਗੀ ਹੈ ਉੱਥੇ ਹਜੇ ਵੀ ਨਿਲ ਹੈ ਕੋਈ ਪੋਲੀਟੀਕਲ ਐਕਟੀਵਿਟੀ ਇਟ ਮੀਨਸ ਲੋਕਾਂ ਦੀ ਕਿਸੇ ਤਰ੍ਹਾਂ ਦੀ ਕੋਈ ਭਾਗੀਦਾਰੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਨਹੀਂ ਹੈ ਇੱਕ ਹੋਰ ਸੀਗਾ ਕਿ ਰੀਹੈਬਿਲਿਟੇਸ਼ਨ ਕਰਨੀ ਹੈ ਪੰਡਿਤ ਦੀ ਕਸ਼ਮੀਰੀ ਪੰਡਿਤ ਦੀ ਉਹ ਹਜੇ ਤੱਕ ਪ੍ਰੋਸੈਸ ਸ਼ੁਰੂ ਵੀ ਨਹੀਂ ਹੋਇਆ ਉਹ ਕਦੋਂ ਹੋਏਗਾ ਕਿਉਂਕਿ ਇਹ ਇੱਕ ਬਹੁਤ ਵੱਡਾ ਮੁੱਦਾ ਸੀਗਾ ਆਰਟੀਕਲ 370 ਖਤਮ ਕਰਨ ਦਾ ਇੰਡਸਟਰੀਅਲ ਪ੍ਰਮੋਸ਼ਨ ਦੇ ਵਿੱਚ ਆਪਾਂ ਅਗਰ ਆਪਾਂ ਦੇਖੀਏ ਡਿਵੈਲਪਮੈਂਟ ਦੀ ਜੇ ਆਪਾਂ ਗੱਲ ਕਰੀਏ ਡਿਵੈਲਪਮੈਂਟ ਦੇ ਵਿੱਚ MOU ਕਈ ਸਾਈਨ ਹੋਇਆ ਤਕਰੀਬਨ 2500 ਕਰੋੜ ਦੇ ਇਸ ਤੋਂ ਇਲਾਵਾ ਇੰਡਸਟਰੀਅਲ ਡਿਵੈਲਪਮੈਂਟ ਸਕੀਮਾਂ ਵੀ ਆਈਆਂ ਲੇਕਿਨ ਉਹ ਹਜੇ ਗਰਾਊਂਡ ਤੇ ਉਤਰਨੀਆਂ ਜਿਹੜੀਆਂ ਹਾਂ ਬਾਕੀ ਹੈ ਹਾਂ ਇੱਕ ਚੀਜ਼ ਹੋਈ ਹੈ ਕਿ ਜਿਹੜੀ ਡੋਮਿਸਾਈਲ ਸਰਟੀਫਿਕੇਟ ਹੈ ਉਹ ਲੱਖਾਂ ਬੰਦਿਆਂ ਨੂੰ ਜਿਹੜੇ ਵੇਟ ਕਰ ਰਹੇ ਸੀਗੇ ਫੋਰ ਦ ਲਾਸਟ ਸੋ ਮੈਨੀ ਈਅਰਸ ਉਹਨਾਂ ਨੂੰ ਡੋਮਿਸਾਈਲ ਸਰਟੀਫਿਕੇਟ ਮਿਲ ਗਏ ਹੈ
जी और जम्मू कश्मीर का आईएएस कैडर जेड़ा है वो अगमुड कैडर का पार्ट बन गया। ये कुछ मोटिया मोटिया डेवलपमेंट्स हुई हैं पिछले दो साल जम्मू कश्मीर में। चलो मैं एक छोटा ब्रेक लूंगा, ब्रेक तो वापस आऊंगा, बाकी मेहमानों भी नाल जोड़ांगे। बाकी कड़े सवाल है, सवाल घाटी के लोगों से है, सवाल गुपकार वाले के भी है, उस पोलीटिकल तिना के सवाल है जोड़ा सवाल मुहम्मद खाली चुकते पे है, सवाल जोड़ा चाइना वाला तो जोड़ा गृह मंत्रालय वाला सवाल है वो तो विदेश मंत्री वाल जोड़ा इशारा किया विक्रमजीत खरा ने, सवाल वो भी बड़ा महत्वपूर्ण है। वापस आ रहा धारा 370 हटाने तो बाद कौमी तो कौमांतरी पद तक भारत का हासिल की है। दयाल सोडी जी, धारा 370 हटाने बीजेपी सैलीब्रेट कर रही है, सैलीब्रेट करना चाहिए? देखो केपी जी, बिल्कुल जिस तरह मैं समझदा कि जेडे दूजे गुपकार ग्रुप ने उन्होंने सदा दिता कि इतने 5 अगस्त का ब्लैक डे मनाया जाए और उदे नाल ही कहा कि जेडे काले झंडे है वह भी लहराए जा। इस चीज़ का असर अज जम्मू कश्मीर दे विच किते देखने नहीं मिल रहा। मैं एक तुहानू दसना चाहना कि अज इस जिहड़ी तुसीं सैलीब्रेट की गल कर रहे हो, अज जिहड़ी उत्थे झील है डल, उहदे विच अज उत्थों दी जिहड़ी यूथ फैडरेशन है कश्मीर की, उन्हें एक शिकार जिहड़े उहदे विच चलदे ने उहनां दा कंपीटीशन कराया, जो कि कदे पहला इहो जिहे मुकाबले जां इहो जिहियां चीज़ां वेखण नूं नहीं मिलदियां सी। मैं समझदा कि 370 धारा हटण तों बाद उन्हां लोकां लई काली सवेर हो सकती है जिहड़े बहुत लंबा समा 370 धारा का लाभ लैके अपने परिवार पालते रहे ने, लेकिन जिहड़े जम्मू कश्मीर के उत्थों के लोग ने उन्हां दे लई 370 धारा हटने तो बाद नवीं सवेर आई है। जिस तरह विक्रम जी ने दस्या, प्रोफेसर साहब ने दस्या, मैं तुहानू दस सकदा कि जिहड़ी तुसीं चेंज देखण नूं मिली है, सूबा तरक्की उही करूगा जिथे कोई अमन शांति होगी। 2018 के 1458 पत्थरबाजी दी घटनावां हुई, 2019 के 1999 घटनावां हुई, 2020 के 255 घटनावां हुई और 21 के केवल 76 घटनावां हुई। मेरा कहना यह है कि अज जिथे भारतीय जनता पार्टी की तुसी गल कीती है कि सैलीब्रेट कर रही है, लेकिन मैं एक मिनट लैके दसना चाहना है कि साढ़े जनसंघ के मुखी डॉक्टर श्यामा प्रसाद मुखर्जी जिन्हां ने कहा सी कि एक देश दे विच दो विधान, दो संविधान या दो निशान नहीं हो सकते और सानू जम्मू दे विच परमिट लेके जाना पैंदा सी, ते जदों उन्होंने इस गल की उलंघना की सी ते उन्होंने अपनी शहादत भी इस काम करके दित्ती सी। तां मेरा कहना यह है कि अज सब तो वड्डी असीं गल कह सकते हैं माण वाली कि अज साडे देश दा तिरंगा जिहड़ा झंडा है वह उत्थे झूल रहा है कि जिथे कदे काले झंडे हरे झंडे ते होर झंडे झूलते सी, अज साडा इस दे नाल मान उच्चा होया। ठीक ठीक है प्रिंस खुल्लर जी, तुहाडा सवाल है जिहड़ा धारा 370 ते अज की हैगा, धारा 370 हटाउण तों 2 साल बाद कोई सवाल बदलिया तुहाडा? नहीं, साडा ते सवाल ओही है केपी जी कि बिल्कुल इन्हां पोलीटिकल माइलेज लई, अपनी पोलीटिकल इमेज बिल्डिंग लई इह सारा काम कीता विदाउट एनी कंसेंट। जिहड़े उत्थे लोक सी, जो यूनाइटेड नेशन दा जो समझौता सी, जो इन्होंने गल्लां कीतियां, जो हुण सोडी साहब कह रहे कि उत्थे मुकाबले कराए जा रहे, जदों जनता ही तुसीं वेली करती 2 सालां च, कोई इनवेस्टमेंट नहीं ग्राउंड ते, कोई कुछ नहीं, जिहड़ा नवां कश्मीर दा नारा तुसीं दित्ता उह भी जोक हो गया, उह भी मजाक बना के रखता तुसीं, ते उह मुकाबले ही कराउणगे जदों जनता वेली है। टूरिज्म अज केपी जी उत्थे इह गल्लां करदे ने सोडी साहब बड़ियां वड्डियां बीजेपी दियां कि उत्थे बड़ी खुशहाली आई है। मैनूं दसो एक वी रुपये दी इनवेस्टमेंट कोई ग्राउंड ते आई होवे, कोई टूरिज्म उत्थों दा खत्म हो गया, ठीक है जी, जिहड़ी कोई इह गल करदे सी डोमिसाइल इक्वैलिटी फॉर वूमेन, दूजा टूरिज्म ते ट्रेड ते एग्रीकल्चर हॉर्टीकल्चर, कोई इंडस्ट्री मैनूं दसदे ने, इंप्लॉयमेंट दा अज उत्थे हाल देख लो। सो इह गल्लां सिर्फ इन्हां ने पोलिटिकल, तुसी ब्लैक डे मना रहे हो प्रिंस कुलर साहब, ब्लैक डे मना रहे हो तुसी? असीं तां देखो जी, असीं तां कह रहे गलत कीता, इहदे होर वी हल सी। देखो इन्हां दे वाजपाई जी ने पार्लीमेंट 'च कहा सी कि जिहड़ा जम्मू कश्मीर दा हल है वह 3 चीजां नाल होगा, इंसानियत, कश्मीरियत ते जमहूरियत, ठीक है जी। इन्हां नूं दरकिनार करदे इन्हां ने जो कीता, तुहाडे सारे देश दे सामने, सारी दुनिया दे सामने है।
ਸੋ ਇਹ ਆਪਣੀ ਪਿੱਠ ਹਮੇਸ਼ਾ ਥਪਥਪਾਉਂਦੇ ਨੇ ਇਹ ਗੱਲਾਂ ਕਰਕੇ ਕਿ ਜੀ ਅਸੀਂ 370 ਲੈਣ ਦਾ ਸੀ ਇਹ ਲੈਣ ਦਾ ਤੁਸੀਂ ਦੱਸੋ ਲੋਕਾਂ ਨੂੰ ਫਾਇਦਾ ਕੀ ਹੋਇਆ ਇਹਦੇ ਨਾਲ ਕੀ ਆਪਾਂ ਲੋਕਾਂ ਲਈ ਕੀਤਾ ਕੀ ਉਹਨਾਂ ਦੇ ਕਿੱਦਾਂ ਕੀ ਉਹਨਾਂ ਦੀ ਆਪਾਂ ਤਰੱਕੀ 'ਚ ਯੋਗਦਾਨ ਦਿੱਤਾ ਵਾ ਕੀ ਉੱਥੇ ਇੰਡਸਟਰੀ ਆਈ ਹੈ ਕੀ ਆਇਆ ਠੀਕ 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 ਹੈ ਮੁਹੰਮਦ ਖਾਲੀ ਸਾਹਿਬ ਜਿਹੜਾ ਤੁਸੀਂ ਇੱਕ ਪੋਲੀਟੀਕਲ ਸਵਾਲ ਖੜਾ ਕਰ ਲਿਆ ਸੀਗਾ ਉੱਥੇ ਰਾਜਨੀਤਿਕ ਸਰਗਰਮੀਆਂ ਜਿਹੜੀਆਂ ਉਹਨਾਂ ਉਹ ਹਜੇ ਸ਼ੁਰੂ ਨਹੀਂ ਹੋਈਆਂ ਗਿਆ ਦਿਆਲ ਸੋਢੀ ਜੀ ਕਹਿ ਰਹੇ ਜਿਹੜੇ ਆਪਦੇ ਪਰਿਵਾਰ ਪਾਲਦੇ ਪਏ ਸੀਗੇ ਇਸ ਵਿਸ਼ੇਸ਼ ਧਾਰਾ ਦਾ ਫਾਇਦਾ ਉਠਾ ਕੇ ਉਹਨਾਂ 'ਤੇ ਰੋਕ ਲੱਗ ਗਈ ਹੈ ਹੁਣ ਰਾਜਨੀਤਿਕ ਸਰਗਰਮੀਆਂ ਵੀ ਸ਼ੁਰੂ ਹੋ ਜਾਣਗੀਆਂ ਖਾਲਿਦ ਸਾਹਿਬ ਤੁਹਾਨੂੰ ਲੱਗਦਾ ਕਿ ਉਹ ਰਾਜਨੀਤਿਕ ਸਰਗਰਮੀਆਂ ਜਿਹੜੀਆਂ ਉਸ ਪੱਧਰ 'ਤੇ ਸ਼ੁਰੂ ਹੋਣਗੀਆਂ ਜਿਹੜੀਆਂ ਪਹਿਲਾਂ ਚੱਲਦੀਆਂ ਸੀ ਜਾਂ ਉਹਨਾਂ ਦਾ ਨਜ਼ਰੀਆ ਕੁਝ ਹਟ ਕੇ ਆ ਹੁਣ ਕਿਉਂਕਿ ਮੀਟਿੰਗਾਂ ਵੀ ਕਰ ਚੁੱਕੇ ਹੋ ਪ੍ਰਧਾਨ ਮੰਤਰੀ ਨਾਲ ਵੀ ਏਪੀ ਜੀ ਦੋ ਚੀਜ਼ਾਂ ਹੈਗੀਆਂ ਇੱਕ ਤਾਂ ਜਦੋਂ ਕਿਹਾ ਜਾਂਦਾ ਨਾ ਕਿ ਸਪੈਸ਼ਲ ਪ੍ਰੋਵੀਜ਼ਨ ਜਿਹੜੀਆਂ ਸੀਗੀਆਂ ਉਹ ਖਤਮ ਕਰਨ ਦੇ ਨਾਲ ਬਹੁਤ ਵੱਡੀ ਚੇਂਜ ਆਈ ਹੈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਮੈਂ ਤੁਹਾਨੂੰ ਦੱਸਦਾ ਵੀ ਕਨਸਟੀਟਿਊਸ਼ਨ ਦੇ ਵਿੱਚ ਅਗਰ ਤੁਸੀਂ ਸਾਰੇ ਕੰਟਰੀ ਨੂੰ ਇੰਟੀਗ੍ਰੇਟ ਕਰਨਾ ਹੈ ਤਾਂ ਜਿਹੜੀਆਂ ਹੋਰ ਸਟੇਟ ਬਾਰੇ ਆਰਟੀਕਲ 371 ਏ ਤੋਂ ਲੈ ਕੇ ਜੇ ਤੱਕ ਜਿੰਨੇ ਵੀ ਸਪੈਸ਼ਲ ਪ੍ਰੋਵੀਜ਼ਨਸ ਹੈਗੀਆਂ ਉਹਨਾਂ ਸਾਰਿਆਂ ਨੂੰ ਵੀ ਖਤਮ ਕਰੋ ਅਗਰ ਤੁਸੀਂ 370 ਵੀ ਖਤਮ ਕਰੋ ਫੋਰ ਐਗਜ਼ਾਮਪਲ ਗੱਲ ਕੀਤੀ ਹੈ ਕਿ ਜੰਮੂ ਆਪਾਂ ਨੂੰ ਜੰਮੂ 'ਚ ਜਾਂ ਕਸ਼ਮੀਰ ਦੇ ਵਿੱਚ ਪਰਮਿਟ ਲੈ ਕੇ ਜਾਣਾ ਪੈਂਦਾ ਅਰੁਣਾਚਲ ਦੇ ਵਿੱਚ ਅੱਜ ਵੀ ਪਰਮਿਟ ਲੈ ਕੇ ਜਾਂਦੇ ਹਾਂ ਆਪਾਂ ਤਾਂ ਉਹ ਚੀਜ਼ਾਂ ਵੀ ਖਤਮ ਹੋਣੀਆਂ ਚਾਹੀਦੀਆਂ ਦੂਸਰੀ ਚੀਜ਼ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਕਿਆ ਜਿਹੜੀ ਹੈਗੀ ਹੈ ਆਰਟੀਕਲ 370 ਖਤਮ ਹੋਣ ਦੇ ਨਾਲ ਪੋਲੀਟੀਕਲ ਐਕਟੀਵਿਟੀਜ਼ ਦੀ ਦੇਖੋ ਇੱਕ ਲੰਬੇ ਸਮੇਂ ਤੱਕ ਤਾਂ ਜਿੰਨੀ ਵੀ ਲੀਡਰਸ਼ਿਪ ਸੀਗੀ ਜਾਂ ਸਟੇਟ ਸੀਗਾ ਇਟ ਵਾਜ਼ ਅੰਡਰ ਦਾ ਜੈਕ ਬੂਟ ਆਫ ਦਾ ਸਟੇਟ ਜਿਹਨੂੰ ਆਪਾਂ ਕਿਹਾ ਜਾਂਦਾ ਬਿਲਕੁਲ ਉੱਥੇ ਕਿਸੇ ਤਰ੍ਹਾਂ ਦੀ ਯਾਨੀ ਕਿ ਮੇਰੇ ਕੋਲ ਸਟੂਡੈਂਟ ਪੜ੍ਹਦੇ ਆ ਦਰਾਸ ਦੇ ਕਾਰਗਿਲ ਦੇ ਉਹਨਾਂ ਨੇ ਕਲਾਸਾਂ ਨਹੀਂ ਅਟੈਂਡ ਕੀਤੀਆਂ ਇਹ ਤਾਂ ਜਸਟ ਵਨ ਐਗਜ਼ਾਮਪਲ ਅਦਰਵਾਈਜ਼ ਸਾਰਾ ਕੁਝ ਉੱਥੇ ਠੱਪ ਸੀਗਾ ਉਹਨਾਂ ਦਾ ਬਲੈਕ ਡੇ ਦਿਖਾਇਆ ਨੀ ਗਿਆ ਜਾਂ ਸਫਲ ਨੀ ਹੋਇਆ ਨਹੀਂ ਨਹੀਂ ਅੱਜ ਵੀ ਅਖਬਾਰਾਂ ਦੇ ਵਿੱਚ ਆਇਆ ਕਿ ਉੱਥੇ ਦੀ ਜਿਹੜੀ ਆਰਮ ਫੋਰਸਿਸ ਹੈ ਉਹ ਦੁਕਾਨਾਂ ਤੇ ਜਾ ਕੇ ਕਹਿ ਰਹੀਆਂ ਦੁਕਾਨਾਂ ਖੁੱਲੀਆਂ ਰੱਖੀ ਉਹਨੇ ਦੇਖ ਲੈਣਾ ਦੈਟ ਮੀਨਸ ਕਿ ਤੁਸੀਂ ਬਾਈ ਥ੍ਰੈਟ ਔਰ ਬਾਈ ਯੂਜ਼ ਆਫ ਫੋਰਸ ਲੋਕਾਂ ਨੂੰ ਮਤਲਬ ਉਹ ਕਰ ਰਹੇ ਹੋ ਬੋਰ ਡਾਊਨ ਉਹ ਨਹੀਂ ਹੈ ਲੋਕਾਂ ਦੀ ਇੰਟਰਨਲ ਆਵਾਜ਼ ਕੀ ਹੈ ਉਹ ਚੀਜ਼ ਜਿਹੜੀ ਹੈਗੀ ਹੈ ਉਹ ਦੱਬ ਜਾਂਦੀ ਹੈ ਜਿਸ ਵੇਲੇ ਹਰ ਪੰਜਾਂ ਦੇ ਮਗਰ ਇੱਕ ਆਰਮ ਫੋਰਸ ਦਾ ਬੰਦਾ ਉੱਥੇ ਹੈਗਾ ਹਾਈਲੀ ਮਿਲੀਟਰਾਈਜ਼ਡ ਜ਼ੋਨ ਆਪਾਂ ਨੇ ਬਣਾਇਆ ਹੋਇਆ ਉਹਦੇ ਵਿੱਚ ਲੋਕਾਂ ਦੀ ਆਵਾਜ਼ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੀ ਹੈ ਠੀਕ ਠੀਕ ਵਿਕਰਮਜੀਤ ਤੁਸੀਂ ਮੁਹੰਮਦ ਖਾਲਿਦ ਨਾਲ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ ਹਜੇ ਵੀ ਦਬਾਅ ਬਣਾ ਕੇ ਸੈਲੀਬ੍ਰੇਸ਼ਨ ਵਾਲੀ ਗੱਲ ਕੀਤੀ ਜਾ ਰਹੀ ਹੈ ਨਹੀਂ ਦਬਾਅ ਬਹੁਤ ਹੈ ਕਸ਼ਮੀਰ ਵਿੱਚ ਰਿਸਟ੍ਰਿਕਸ਼ਨਸ ਆਰ ਇਨੋਰਮਸ ਇਕਨੋਮੀ ਜਿਹੜੀ ਲੋਕਲ ਇਕਨੋਮੀ ਕਸ਼ਮੀਰ ਦੀ ਹੈ ਦੈਟ ਇਜ਼ ਇਨ ਬਹੁਤ ਮਾੜਾ ਹਾਲ ਹੈਗਾ ਤੁਸੀਂ ਦੇਖੋ ਕਿੰਨੇ ਲੋਕ ਅੰਡਰ ਨੈਸ਼ਨਲ ਸਿਕਿਉਰਿਟੀ ਐਕਟ UAP ਐਕਟ ਅਰੈਸਟ ਕਰਕੇ ਜੇਲ੍ਹਾਂ 'ਚ ਪਾ ਦਿੱਤੇ ਹੈਗੇ ਨੇ ਤੁਸੀਂ ਦੇਖਿਆ ਸੀ ਲੋਕਡਾਊਨ ਵਿੱਚ ਕਿੰਨੀਆਂ ਰਿਸਟ੍ਰਿਕਸ਼ਨਸ ਆਈਆਂ ਲੰਬੀਆਂ ਰਿਸਟ੍ਰਿਕਸ਼ਨਸ ਸੋ ਲੋਕਾਂ ਨੂੰ ਇੱਕ ਚਾਂਸ ਹੀ ਨਹੀਂ ਮਿਲਿਆ ਫੋਰ ਐਕਸਪ੍ਰੈਸਿੰਗ ਦੇਅਰ ਪੋਪੂਲਰ ਐਂਗਰ ਔਰ ਦੇਅਰ ਰਿਜ਼ੈਂਟਮੈਂਟ ਅਗੇਂਸਟ 370 ਐਬਰੋਗੇਸ਼ਨ ਹੁਣ ਜਿਹੜੀਆਂ ਰਾਈਟਸ ਪਰਮਾਨੈਂਟ ਸਿਟੀਜ਼ਨਸ਼ਿਪ ਜਿਹੜੀ ਰੈਜ਼ੀਡੈਂਸੀ ਦੀ ਰਾਈਟ ਸੀਗੀਆਂ ਪ੍ਰੋਪਰਟੀ ਦੇ ਉੱਪਰ ਉਹ ਵੀ ਆਰ ਯੂ ਨੋ ਦੇ ਬੀਨ ਡਿਲਿਊਟਡ ਤੁਸੀਂ ਦੇਖੋ ਇੱਕ ਐਗਜ਼ਾਮਪਲ ਨੋਟ ਕਰੋ ਕਿ ਜਨਵਰੀ 2021 ਵਿੱਚ ਇੱਕ ਸ਼ੋਪਕੀਪਰ ਅੰਮ੍ਰਿਤਸਰ ਦੇ ਸਤਪਾਲ ਨਿਸ਼ਲ ਉਹਨਾਂ ਨੂੰ ਡੋਮੈਸਾਈਲ ਸਰਟੀਫਿਕੇਟ ਮਿਲ ਗਿਆ ਉਹ ਸ੍ਰੀਨਗਰ ਵਿੱਚ ਰਹਿੰਦੇ ਸੀਗੇ 40 ਸਾਲਾਂ ਤੋਂ ਜੁਐਲਰੀ ਦੀ ਸ਼ੋਪ ਸੀ ਡੋਮੈਸਾਈਲ ਸਰਟੀਫਿਕੇਟ ਮਿਲਿਆ ਉਹਨਾਂ ਨੇ ਇੱਕ ਦੁਕਾਨ ਖਰੀਦ ਲਈ ਔਰ ਇੱਕ ਪ੍ਰੋਪਰਟੀ ਘਰ ਖਰੀਦ ਲਿਆ ਤੁਰੰਤ ਬਾਅਦ ਉਹਨਾਂ ਨੂੰ ਟੈਰਰਿਸਟ ਨੇ ਗੋਲੀ ਮਾਰ ਕੇ ਮਾਰਤਾ ਠੀਕ ਹੈ ਸੋ ਗਵਰਨਮੈਂਟ ਦਾ ਸਕਸੈਸ ਤਦ ਆਊਗਾ ਸ਼ੋ ਹੋਏਗਾ ਜਦ ਕਸ਼ਮੀਰੀ ਪੰਡਿਤ ਪ੍ਰੋਪਰਲੀ ਰੀਹੈਬਿਲਿਟੇਟ ਹੋਣਗੇ ਰਾਈਟ ਜਦ ਤੁਹਾਡੇ ਲੋਕ ਕਸ਼ਮੀਰ ਦੇ ਪਾਰਟੀਸਪੇਟ ਕਰਨਗੇ ਇਨ ਅ ਡੈਮੋਕਰੈਟਿਕ ਪ੍ਰੋਸੈਸ ਆਪਣੀ ਗਵਰਨਮੈਂਟ ਇਲੈਕਟ ਕਰਨਗੇ ਐਂਡ ਦੇ ਵਿਲ ਐਕਸਪ੍ਰੈਸ ਦੇਅਰ ਟਰੂ ਫੀਲਿੰਗਸ ਠੀਕ ਹੈ ਦੈਟ ਇਜ਼ ਅ ਵੈਰੀ ਇੰਪੋਰਟੈਂਟ ਪੁਆਇੰਟ ਔਰ ਮੈਂ ਟੋਟਲੀ ਇਜ਼ ਦਿਸ ਬਟ ਆਈ ਥਿੰਕ ਓਵਰਆਲ ਅਗਰ ਤੁਸੀਂ ਇੰਟਰਨੈਸ਼ਨਲ ਪਿਕਚਰ ਦੇਖੋ ਰੀਜਨਲ ਪਿਕਚਰ ਪਾਕਿਸਤਾਨ ਬਿਲਕੁਲ ਸੇਮ ਚੀਜ਼ ਕਰ ਰਿਹਾ ਇਨ ਗਿਲਗਿਟ ਬਾਲਟਿਸਤਾਨ ਇਟ ਇਜ਼ ਮੇਕਿੰਗ ਗਿਲਗਿਟ ਬਾਲਟਿਸਤਾਨ ਦੀ ਫਿਫਥ ਪ੍ਰੋਵਿਜ਼ਨਲ ਪ੍ਰੋਵਿੰਸ ਆਫ ਪਾਕਿਸਤਾਨ ਐਂਡ ਇਨਕੋਰਪੋਰੇਟਿੰਗ ਦੈਟ ਇਨ ਟੂ ਇਟਸ ਕੰਸਟੀਟਿਊਸ਼ਨ ਸਾਨੂੰ ਕੀ ਨੁਕਸਾਨ ਹੁੰਦਾ ਨੁਕਸਾਨ ਨਹੀਂ ਉਹ ਸੇਮ ਕਰ ਰਹੇ ਨੇ ਜਿਹੜਾ ਆਪਾਂ ਇੱਥੇ ਕੀਤਾ ਸੋ ਅਸੀਂ ਉਹਨਾਂ ਨੂੰ ਮੌਕਾ ਦਿੱਤਾ ਬਟ ਸੈਟਲਮੈਂਟ ਤਾਂ ਕਿਤੇ ਨਾ ਕਿਤੇ ਇਸ 'ਤੇ ਹੀ ਆਉਣੀ ਹੈ ਨਾ ਕਿ ਇੰਡੀਆ ਦਾ ਕਸ਼ਮੀਰ ਇੰਡੀਆ ਕੋਲ ਰਹੇਗਾ ਤੁਸੀਂ ਡਾਕਟਰ ਮਨਮੋਹਨ ਸਿੰਘ ਵਾਜਪੇਈ ਦੀ ਵੀ ਗੱਲਾਂ ਦੇਖ ਲਓ ਉਹ ਸੇਮ ਨੇ ਕਿ ਜੋ ਤੁਹਾਡੇ ਕੋਲ ਹੈ ਤੁਸੀਂ ਰੱਖੋ ਜੋ ਸਾਡੇ ਕੋਲ ਅਸੀਂ ਰੱਖੀਏ ਐਂਡ ਵੀ ਅਰਾਈਵ ਐਟ ਪੀਸ
और दूजी गल जी इंपोर्टेंट बड़ी है कि जी अफगानिस्तान इंस्टेबिलिटी आई हैगी है, सिविल वॉर सिचुएशन है, उत्ते कश्मीर पर बहुत इंपैक्ट पैना सी। तुसी देख लो बुरहान वानी की डैथ के बाद कश्मीर किन्नी इंस्टेबिलिटी आई, स्टोन पेल्टिंग, फ्यूनरल्स से लखा लोग आके इमोशनल हो रहे हैं। सो ये इंटरनेशनल सिचुएशन जिस तरह डिवेलप कर रही है वो भी कश्मीर और आर्टिकल 370 नाल लिंकेज है उदा। ठीक है, एक और छोटा ब्रेक लूँगा, ब्रेक तो वापस समा के यह संजीदा चर्चा इसमें समझने की जरूरत है कि है बहुत ज़्यादा इस पूरे मसले पर पॉइंटर चके जा सकते हैं, पर जिन्ना साढ़े को वक्त हैगा उस हिसाब न असं गल करा। इस तो बाद किसी होर प्रोग्राम के भी ये गल्लां बातें होनगियां, पर धारा 370 हटाने के 2 साल की संविधान वाले सवाल हजे बाकी है। सवाल तो यही है, वापस आ रहे धारा 370 हटाने तो बाद कौमी ते कमांतरी पद तक भारत का हासिल की है। प्रिंस कुलर जी, धारा 370 जी हटाई गई सी, तुहानू इह लगदा कि संविधान की उलंघना की गई सी इस नूं हटाउण दे लई जां नहीं लगदा? नहीं, बिल्कुल उलंघना की गई है जी संविधान की। अजकल हुण तुसीं देखो पिछले टाइम तो बीजेपी का जदों दे मोदी साहब आए ने इहनां दा इतिहास ही रहा वा, चाहे स्टेटां दे फैडरल स्ट्रक्चर से वार हो जो मर्जी इन्हों के ते अपने घर का सिस्टम बनाया कि जो राती सुते सोच लिया तो सवेरे वो कर देना, किसी की कोई आवाम की कोई जनता की कोई दलील नहीं, कोई अपील नहीं। अज तुसी देखो जेडे इन्हां दे सारे डीमोनेटाइजेशन तो लैके GST 370 CA सारे फ्लॉप फैसले ने उहदा भुगत भोगी। असीं अज महंगाई की दर वेख लो, GDP का हाल देख लो, सारा कुछ इन्हां दीआं करतूतां करके असीं भुगत रहे हां। अनप्लैंड जिहड़ा लॉकडाउन तुसीं देखो किन्ने लोग बेरोजगार होए। दूजी गल KPJ होर आ जिहड़ा सब तो वड्डा इन्हां मुद्दा चुकिया सी जिहड़े हैगे आ कश्मीरी पंडतां दा, वाल्मीकि समाज दा, किथे आ जो ਤੁਸੀਂ ਦੇਖੋ ਇਹ ਕਹਿੰਦੇ ਆ ਕਿ ਜੀ ਅਸੀਂ 2 ਸਾਲਾਂ ਚ ਬੜਾ ਕੁਛ ਬਦਲਤਾ। ਜੋ KPJ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜੋ UPA ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਨੇ, ਚਾਹੇ ਉਹ ਸੈਂਟਰਲ ਯੂਨੀਵਰਸਿਟੀ ਹੈ, ਮੈਡੀਕਲ ਕਾਲਜਿਸ ਨੇ, ਗੱਡੀਆਂ ਟਨਲਸ ਨੇ, ਨਾਸ਼ਰੀ, ਬਾਨੀਹਾਲ, ਜ਼ੈਡਮੋਰ ਟਨਲ ਦੇ ਸਾਰੇ ਉਹਨਾਂ ਨੇ ਉਦਘਾਟਨ ਕੀਤੇ ਤੇ ਸਿਰਫ ਹੁਣ ਪੀਤੇ ਹੀ ਕੱਟ ਰਹੇ ਆ। ਠੀਕ ਠੀਕ, ਗਵਰਨਮੈਂਟ ਤੇ ਕੁਛ ਵੀ ਨਹੀਂ। ਠੀਕ, ਆਈ ਥਿੰਕ ਕਾਂਗਰਸ ਨੂੰ ਇੱਕ ਸਵਾਲ ਕਰਨਾ ਚਾਹੀਦਾ ਹੈ ਕਿ ਇਹ ਹੁਣ ਦੇ ਹੈਵ ਐਕਚੁਅਲੀ ਐਕਸੈਪਟਿਡ ਆਰਟੀਕਲ 370 ਐਬਰੋਗੇਸ਼ਨ। ਹੁਣ ਇਹ ਕਾਂਗਰਸ ਦੀ ਸਟੇਟਮੈਂਟ ਜਿਹੜੀ ਆਉਂਦੀਆਂ ਨੇ ਦਿੱਲੀ ਤੋਂ, ਉਹ ਸਿਰਫ ਇਨਸਿਸਟ ਕਰਦੀਆਂ ਕਿ ਤੁਸੀਂ ਸਟੇਟਹੁੱਡ ਰਿਸਟੋਰ ਕਰੋ। ਪ੍ਰਧਾਨ ਮੰਤਰੀ ਜੀ ਨਾਲ ਜਦ ਮੀਟਿੰਗ ਹੋਈ ਹੈ ਪੋਲੀਟੀਕਲ ਲੀਡਰਸ ਵੀ, ਗੁਲਾਮ ਨਬੀ ਆਜ਼ਾਦ ਨੇ ਆਰਟੀਕਲ 370 ਦੀ ਐਬਰੋਗੇਸ਼ਨ ਦੇ ਬਿਲਕੁਲ ਨਹੀਂ ਡਿਮਾਂਡ ਕੀਤੀ ਕਿ ਰਿਸਟੋਰ ਕਰੋ, ਉਹਨਾਂ ਨੇ ਸਿਰਫ ਇੱਕ ਗੱਲ ਕੀਤੀ ਕਿ ਸਟੇਟਹੁੱਡ ਦਿਓ ਤੁਸੀਂ, ਹਾਂ ਯੂਟੀ ਤੋਂ ਸਟੇਟ। ਸੋ ਦੇ ਹੈਵ ਐਕਸੈਪਟਿਡ ਆਰਟੀਕਲ 370 ਐਬਰੋਗੇਸ਼ਨ। ਹਾਂ ਪ੍ਰਿੰਸ ਕੁਲਰ, ਤੁਸੀਂ ਮੰਨ ਚੁੱਕੇ ਹੋ ਆਰਟੀਕਲ 370 ਹਟਾਇਆ ਗਿਆ? ਮੇਰੀ ਗੱਲ ਸੁਣੋ ਰਾਜੀ, ਮੈਂ ਤੁਹਾਨੂੰ ਦੱਸਾਂ KPJ ਅਸੀਂ ਇਹਨੂੰ ਕਦੋਂ ਡਿਨਾਈ ਕੀਤਾ, ਬਟ ਉਹਦਾ ਕੋਈ ਤਰੀਕਾ ਹੁੰਦਾ ਵਾ, ਜਿਹੜੇ ਕੋਈ ਸਟੇਕ ਹੋਲਡਰਸ ਨੇ ਜਾਂ ਆਵਾਮ ਹੈ ਜਾਂ ਉਹਨਾਂ ਨਾਲ ਗੱਲ ਕਰਕੇ ਜਿਹੜੇ ਲੀਡਰਸ ਹੈ ਉਹਨੂੰ ਕੀਤਾ ਜਾਣਾ ਚਾਹੀਦਾ। ਮੈਂ ਕਦੋਂ ਕਹਿ ਰਿਹਾ ਕਿ ਅਸੀਂ ਨਹੀਂ ਮੰਨਣਾ, ਜੋ ਤੁਸੀਂ ਲਾਗੂ ਕਰਦਾ ਤੇ ਅਸੀਂ ਮੰਨਣਾ ਹੀ ਹੈ। ਠੀਕ ਹੈ, ਪੋਲੀਟੀਕਲ ਅਬਸਟ੍ਰੈਕਸ਼ਨ ਵੀ ਆ ਤੁਹਾਡੇ ਅੱਗੇ, ਠੀਕ ਕਹਿ ਰਹੇ ਹੋ ਪ੍ਰਿੰਸ ਕੁਲਰ ਤੁਸੀਂ। ਦਿਆਲ ਸੋਢੀ ਜੀ ਤੁਸੀਂ ਇਹ ਦਾਅਵਾ ਕਰਦੇ ਹੋ ਕਿ ਉੱਥੇ ਜਿਹੜੇ ਵਰਗ ਸੀਗੇ ਸਾਰਿਆਂ ਨੂੰ ਤੁਸੀਂ ਠੀਕ ਕਰਤਾ, ਮਹਿਲਾ, ਗੁੱਜਰ, ਬੱਕਰਵਾਲ, ਦਲਿਤ, ਸਾਰੇ ਵਰਗ ਆ ਜਿਹੜੇ ਹੁਣ ਖੁਸ਼ਹਾਲ ਹੋ ਗਏ ਆ, ਇਹ ਸਰ ਸਟੇਟਮੈਂਟ ਮੇਰੇ ਕੋਲ ਤਾਂ ਆਈ ਪਈ ਆ, ਮੈਂ ਮੇਰੇ ਕੋਲ ਆਈ ਵੀ ਆ ਹੁਣੇ ਆਈ ਆ। ਦਿਆਲ ਸੋਢੀ ਜੀ, ਸਰ ਸਵਾਲ ਇਹ ਆ, ਤੁਸੀਂ ਉਹਨਾਂ ਲੋਕਾਂ ਨਾਲ ਕਦੇ ਜਾ ਕੇ ਗੱਲ ਕੀਤੀ ਹੈ ਕਿ ਭਾਈ ਤੁਹਾਡੇ ਹਾਲਾਤ ਸੁਧਰੇ ਕਿ ਨਹੀਂ ਸੁਧਰੇ, ਕਿ ਤੁਸੀਂ ਸਿਰਫ ਇੱਥੇ ਹੀ ਬਿਆਨ ਦਿੰਦੇ ਹੋ ਸਰ ਵਿਕਾਸ ਦਾ ਮਾਡਲ ਆ ਜਿਹੜਾ ਵਿਕਾਸ ਦੀ ਬਹਾਰ ਆ ਕੀ ਹੈ? ਸਰ ਇੱਥੇ TV 'ਤੇ ਦਾਅਵੇ ਕਰੀ ਜਾਂਦੇ ਆਪਾਂ। ਦਿਆਲ ਸੋਢੀ ਸਾਹਿਬ ਦੇਖੋ, KPJ ਮੈਨੂੰ ਤੁਸੀਂ ਸਮਾਂ ਦਿਓ ਬੋਲਣ ਦਾ। ਮੈਂ ਥੋੜ੍ਹਾ ਜਿਹਾ ਖੁੱਲਰ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਚਾਹੂੰਗਾ, ਮੈਂ ਤੁਹਾਡੀ ਗੱਲ ਦਾ ਜਵਾਬ ਵੀ ਦੇਊਂਗਾ। ਖੁੱਲਰ ਸਾਹਿਬ ਮੁੱਦੇ ਤੋਂ ਪਾਸੇ ਹਟ ਕੇ ਕਈ ਗੱਲਾਂ ਦੇ ਉੱਪਰ ਬੋਲ ਰਹੇ ਹੈ। ਮੈਂ ਪੁੱਛਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਹੈ, ਸ਼ਾਂਤੀ ਹੈ, ਅਮਨ ਹੈ, ਲੇਕਿਨ ਇੰਡਸਟਰੀ ਕਿਉਂ ਬਾਹਰ ਜਾ ਰਹੀ ਹੈ? ਅੱਜ ਪੰਜਾਬ ਦੀ ਜਿਹੜੀ ਰੈਵਨਿਊ ਹੈ, ਆਪਾਂ ਮੁੱਦੇ ਤੋਂ ਡਾਈਵਰਟ ਹੋ ਜਾਵਾਂਗੇ। ਮੈਂ ਵੀ ਇਹ ਸਵਾਲ ਕਰ ਸਕਦਾ ਤੁਹਾਨੂੰ ਦਿਆਲ ਸੋਢੀ ਸਾਹਿਬ, ਸਰ ਸਵਾਲ ਸੁਣ ਲਓ ਨਾ ਫਿਰ, ਜੇ ਤੁਸੀਂ ਇਹ ਸਵਾਲ ਕਰਨਾ ਹੀ ਆ ਤਾਂ। ਦਿਆਲ ਸੋਢੀ ਸਾਹਿਬ, ਤੁਸੀਂ ਨੋਟਬੰਦੀ ਦਾ, ਇੱਕ ਮਿੰਟ ਦਿਆਲ ਸੋਢੀ ਸਾਹਿਬ ਨੋਟਬੰਦੀ ਨੂੰ ਸੈਲੀਬ੍ਰੇਟ ਕਰਦੇ ਹੋ ਸਰ ਤੁਸੀਂ? ਨੋਟਬੰਦੀ ਜੋ ਕੀਤੀ ਤੁਸੀਂ ਕਿਹਾ ਸੀ ਪੱਥਰਬਾਜ਼ ਰੁਕ ਜਾਣਗੇ, ਆਹ ਰੁਕ ਜੂਗਾ, ਦਹਿਸ਼ਤਗਰਦੀ ਰੁਕ ਜੂਗੀ, ਉਹਨਾਂ ਕੋਲ ਪੈਸੇ ਨਹੀਂ ਹੋਣਗੇ, ਸਾਰਾ ਕੋਈ ਬਦਲ ਜੂਗਾ, ਹੋ ਗਿਆ ਸੀਗਾ ਸਰ ਨੋਟਬੰਦੀ ਨਾਲ? ਤੁਸੀਂ ਸੈਲੀਬ੍ਰੇਟ ਕਰਦੇ ਹੋ ਨੋਟਬੰਦੀ ਨੂੰ ਸਰ? ਦਿਆਲ ਸੋਢੀ ਸਾਹਿਬ, KPJ ਬਿਲਕੁਲ ਅਸੀਂ ਨੋਟਬੰਦੀ ਨੂੰ ਸੈਲੀਬ੍ਰੇਟ ਕਰਦੇ ਹਾਂ। ਮੈਂ ਤੁਹਾਨੂੰ ਫਿਕਰਾਂ ਦੱਸੀਆਂ ਕਿ ਅੱਜ ਜਿੱਥੇ 1458, 1999 ਤੇ 255 ਤੇ ਅੱਜ 21 ਦੇ ਵਿੱਚ 76 ਪੱਥਰਬਾਜ਼ੀਆਂ ਹੋਈਆਂ, ਤੁਸੀਂ ਦੇਖੋ ਕਿੰਨੇ ਪਰਸੈਂਟ ਜਿਹੜੀ ਹੈਗੀ ਆ ਉਹਦੇ ਵਿੱਚ ਡਾਊਨਫਾਲ ਆਇਆ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਕਿ ਉੱਥੋਂ ਦੀ ਤੁਸੀਂ ਸਵਾਲ ਕੀਤਾ ਕਿ ਲੋਕਾਂ ਬਾਰੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਅੱਜ ਪੰਜਾਬ, ਹਰਿਆਣਾ, ਮੱਧ ਪ੍ਰਦੇਸ਼, ਗੁਜਰਾਤ, ਜਿੱਥੇ ਮਰਜ਼ੀ ਲੈ ਲਓ, ਕੋਈ ਵੀ ਖੁਸ਼ਹਾਲ ਸੂਬਾ ਹੈ, ਤਰੱਕੀ ਵਾਲਾ ਸੂਬਾ ਹੈ,
ਅੱਜ ਵੀ ਉੱਥਾ ਉੱਥੇ ਲੋਕਾਂ ਦੀ ਵਿਕਾਸ ਦੀ ਮੰਗ ਹੈ, ਰੁਜ਼ਗਾਰ ਦੀ ਮੰਗ ਹੈ। ਸੋਡੀ ਸਾਹਿਬ ਆਪਾਂ ਬਾਕੀ ਸਟੇਟਸ ਨੂੰ ਜੰਮੂ ਕਸ਼ਮੀਰ ਨਾਲ ਕੰਪੈਰੀਜ਼ਨ ਕਰ ਸਕਦੇ ਹਾਂ ਦਿਆਲ ਸੋਢੀ ਸਾਹਿਬ? ਕਿਉਂਕਿ ਤੁਸੀਂ ਇੱਥੇ ਹੁਣ ਸੋਢੀ ਸਾਹਿਬ ਸਰ ਸਵਾਲ ਤਾਂ ਸੁਣ ਲਓ ਨਾ, ਮਾਦਾ ਰੱਖੋ ਸਰ ਸੁਣਨ ਦਾ। ਸੋਢੀ ਸਾਹਿਬ, ਤੁਸੀਂ ਇਹ ਦਾਅਵਾ ਕਰਕੇ ਆਰਟੀਕਲ 370 ਰਿਮੂਵ ਕੀਤਾ ਸੀਗਾ ਕਿ ਅਸੀਂ ਉੱਥੇ ਬਹਾਰਾ ਲਾ ਦਾਂਗੇ, ਤੁਹਾਡੇ ਤਾਂ ਲੀਡਰਾਂ ਨੇ ਇਹੋ ਜਿਹੇ ਬਿਆਨ ਦਿੱਤੇ ਸੀ ਜਿਹੜੇ ਮੈਂ ਸਰ ਇੱਥੇ ਦੇ ਦੱਸ ਵੀ ਨਹੀਂ ਸਕਦਾ ਸਰ, ਕਿ ਇਹੋ ਜਿਹੇ ਬਿਆਨ ਦਿੱਤੇ ਸੀ ਤੁਹਾਡੇ ਲੀਡਰਾਂ ਨੇ। ਉਹ ਤਾਂ ਕਹਿੰਦੇ ਜ਼ਮੀਨ ਅਸੀਂ ਲੈ ਲਾਂਗੇ, ਪਤਾ ਨਹੀਂ ਕੀ ਕੁਛ ਬੋਲਦੇ ਸਰ। ਮੈਂ ਨਹੀਂ ਇਹੋ ਜਿਹੇ ਬਿਆਨਾਂ ਨੂੰ ਇੱਥੇ ਦੁਹਰਾਉਣਾ ਚਾਹੁੰਦਾ ਸਰ। ਸੋਢੀ ਸਾਹਿਬ, ਮੈਂ ਸਰ ਇਹ ਪਤਾ ਜੰਮੂ ਕਸ਼ਮੀਰ ਦੇ ਲੋਕਾਂ ਦਾ ਕੀ ਹਾਲ ਹੈ ਸਰ। ਏਪੀ ਜੀ, ਮੇਰੀ ਇੱਕ ਗੱਲ ਸੁਣ ਲਓ। ਪਹਿਲੀ ਗੱਲ ਤਾਂ ਮੈਂ ਕਿਸੇ ਦੇ ਵਿੱਚ ਬੋਲਦਾ ਨਹੀਂ, ਮੇਰੇ ਵਿੱਚ ਕੋਈ ਬੋਲੇ ਨਾ, ਮੈਂ ਰੋਕਤਾ ਸਰ ਪਹਿਲਾਂ ਹੀ। ਤੁਸੀਂ ਬੋਲੋ ਨਾ ਸਰ, ਬੋਲੋ। ਠੀਕ ਹੈ, ਤੁਸੀਂ ਜੋ ਕੁਐਸਚਨ ਕਰਨਾ ਕਰ ਲਓ। ਮੇਰਾ ਕਹਿਣਾ ਹੈ ਕਿ ਇੱਕ 70 ਸਾਲ ਦੀ ਪੁਰਾਣੀ ਬਿਮਾਰੀ, ਜਿੱਥੇ ਲੋਕ ਪੂਰੇ ਅੱਤਵਾਦ ਤੋਂ ਪੀੜਤ ਨੇ, ਜਿਹੜੇ ਲੋਕ 26 ਜਨਵਰੀ 15 ਅਗਸਤ ਮਨਾ ਨਹੀਂ ਸਕਦੇ ਸੀ, ਜਿਹੜੇ ਸੂਬੇ ਦੀ ਐਕਸ ਮੁੱਖ ਮੰਤਰੀ ਇਹ ਕਹਿੰਦੀ ਸੀ ਕਿ ਜੇ 370 ਧਾਰਾ ਹਟਾ ਦਿੱਤੀ ਤੇ ਇੱਥੇ ਕੋਈ ਤਿਰੰਗਾ ਝੰਡਾ ਲਹਿਰਾਉਣ ਵਾਲਾ ਨਹੀਂ ਮਿਲਣਾ। ਜੰਮੂ ਕਸ਼ਮੀਰ ਦੇ ਲੋਕਾਂ ਦੇ ਨਾਲ ਜਾ ਕੇ ਗੱਲ ਕਰੋ, ਉੱਥੇ ਕੋਈ ਦਵਾ ਨਹੀਂ। ਉੱਥੇ ਜਿਹੜੇ ਲੋਕ ਨੇ ਉਹ ਨਵੀਂ ਸਵੇਰ ਨੂੰ ਕਹਿ ਰਹੇ ਨੇ ਕਿ ਸਾਡੇ ਲਈ ਨਵੀਂ ਸਵੇਰ ਆਈ ਹੈ। ਔਰ ਜਿਹੜੀ ਡਿਵੈਲਪਮੈਂਟ ਦੀ ਗੱਲ ਹੈ, ਉਹ 70 ਸਾਲਾਂ ਦੀ ਬਿਮਾਰੀ 2 ਸਾਲਾਂ ਚ ਹੱਲ ਨਹੀਂ ਹੋ ਸਕਦੀ। ਵਿਕਰਮ ਜੀ ਨੇ ਵੀ ਇਹ ਗੱਲ ਕਹੀ ਹੈ। ਚਲੋ, ਕਿੰਨੇ ਸਾਲ ਲੱਗਣਗੇ ਦਿਆਲ ਸੋਢੀ ਸਾਹਿਬ, ਕਿੰਨੇ ਸਾਲ ਲੱਗ ਜਾਣਗੇ ਸਰ? ਜੰਮੂ ਕਸ਼ਮੀਰ ਦੇ ਲੋਕ ਸੁਣਦੇ ਪਏ ਆ, ਉਹਨਾਂ ਨੂੰ ਵੀ ਦੱਸ ਦਈਏ ਆਪਾਂ। ਕੇਪੀ ਜੀ, ਮੈਂ ਕਹਿਣਾ ਕਿ 2019 ਤੋਂ ਬਾਅਦ ਉੱਥੇ ਜਿਹੜੀ ਖੁਸ਼ਹਾਲੀ ਆਉਣੀ ਸ਼ੁਰੂ ਹੋਈ ਆ, ਲੋਕਾਂ ਨੂੰ ਤਸੱਲੀ ਹੋਈ ਆ, ਉਹਨਾਂ ਨੂੰ ਡੋਮਿਸਾਈਲ ਮਿਲਿਆ ਉੱਥੋਂ ਦਾ, ਉੱਥੋਂ ਦੇ ਸਫਾਈ ਸੇਵਕ ਜਿਨ੍ਹਾਂ ਨੂੰ ਨੌਕਰੀ ਨਹੀਂ ਦਿੱਤੀ ਜਾ ਸਕਦੀ ਸੀ, ਅੱਜ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੂੰ ਕਿੰਨੀ ਖੁਸ਼ੀ ਇਸ ਗੱਲ ਦੀ ਕਿ ਉਹ ਭਾਰਤ ਦੇ ਨਾਗਰਿਕ ਬਣੇ ਨੇ। ਔਰ ਜਿਹੜੀ ਵਿਰੋਧੀ ਧਿਰ ਹੈ, ਉਹਨੇ ਆਪਦੀ ਅੱਖ ਨਾਲ ਵੇਖਣਾ, ਜੇ ਕੋਈ ਚੰਗੀ ਗੱਲ ਹੋਈ ਆ ਤਾਂ ਉਹਨੂੰ ਚੰਗਾ ਵੀ ਕਹਿਣਾ ਚਾਹੀਦਾ। ਠੀਕ ਹੈ ਖਾਲੇ ਸਾਹਿਬ, ਉੱਥੇ ਤਾਂ ਤੁਸੀਂ ਕਹਿੰਦੇ ਇਹ ਨਹੀਂ ਹੈਗਾ ਵੀ ਆਰਟੀਕਲ 370 ਤੋਂ ਬਾਅਦ ਸਾਰਾ ਕੁਝ ਬਦਲ ਜੂਗਾ ਇੱਕੋ ਦਮ। ਸਰ ਵਕਤ ਲੱਗੂਗਾ ਨਾ, ਬੀਜੇਪੀ ਵਕਤ ਮੰਗਦੀ ਪਈ, ਸਰ ਵਕਤ ਦੇਣਾ ਚਾਹੀਦਾ ਖਾਲੇ ਸਾਹਿਬ? ਦੇਖੋ, ਇੱਦਾਂ ਹੈਗਾ ਕਿ ਆਰਟੀਕਲ 370 ਖਤਮ ਹੋਣ ਦੀ ਜਿਹੜੀ ਡਿਮਾਂਡ ਸੀਗੀ, ਜਿਹੜਾ ਕਿ ਕੋਰ ਏਜੰਡਾ ਸੀਗਾ ਆਰਐਸਐਸ ਬੀਜੇਪੀ ਦਾ ਬਹੁਤ ਪਹਿਲਾਂ ਤੋਂ, ਉਹਨਾਂ ਨੇ ਉਹ ਤਾਂ ਕਰ ਲਿਆ। ਲੇਕਿਨ ਸਵਾਲ ਹੈ ਉਸ ਤੋਂ ਅੱਗੇ ਕਿ ਰਾਹ ਕਿਆ ਹਮਵਾਰ ਹੈ ਜਾਂ ਰਾਹ ਦੇ ਵਿੱਚ ਰੋੜੇ ਹੈਗੇ। ਮੈਂ ਤੁਹਾਨੂੰ 2-4 ਐਗਜ਼ਾਮਪਲਸ ਦਿੰਦਾ। ਇਹ ਜਿਹੜਾ ਏਰੀਆ ਹੈ ਨਾ, ਇਹਦੇ ਪਰ ਆਪਾਂ ਇੱਕ ਚੀਜ਼ ਅੱਖੋਂ ਓਹਲੇ ਕਰ ਰਹੇ ਹਾਂ ਕਿ ਜੀਓ ਪੋਲੀਟੀਕਲੀ ਬੜਾ ਇੰਪੋਰਟੈਂਟ ਔਰ ਬਹੁਤ ਹੀ ਸੈਂਸਿਟਿਵ ਏਰੀਆ ਹੈ। ਜਿਸ ਵੇਲੇ ਅਮਿਤ ਸ਼ਾਹ ਔਰ ਇਹਨਾਂ ਨੇ ਗੱਲ ਕਹੀ ਕਿ ਜੀ ਅਸੀਂ ਐਕਸਾਈਜ਼ ਚੀਨ ਦਾ ਏਰੀਆ ਜਿਹਨੂੰ ਆਪਾਂ ਚਾਈਨਾ ਆਕੂਪਾਈਡ ਕਸ਼ਮੀਰ ਕਹਿੰਦੇ ਉਹ ਵੀ ਲਵਾਂਗੇ, ਤਾਂ ਉਹਦਾ ਰਿਐਕਸ਼ਨ LAC ਤੇ ਆਪਾਂ ਨੂੰ ਦੇਖਿਆ। ਇਸੇ ਤਰੀਕੇ ਦੇ ਨਾਲ ਇੱਕ ਵਖਾਨ ਕੋਰੀਡੋਰ ਹੈ, ਮੈਂ ਤੁਹਾਨੂੰ ਦੱਸਦਾ, ਵਖਾਨ ਕੋਰੀਡੋਰ ਜਿਹੜਾ ਹੈਗਾ 14-15 ਕਿਲੋਮੀਟਰ ਦਾ ਏਰੀਆ ਤਾਜਿਕਿਸਤਾਨ ਔਰ ਪਾਕਿਸਤਾਨ ਦੇ ਕਸ਼ਮੀਰ ਦੇ ਵਿਚਾਲੇ ਛੋਟੀ ਜਿਹੀ ਪੱਟੀ ਹੈ। ਇਹ ਕਹਿੰਦੇ ਸੀ ਉਹ ਪੱਟੀ ਦੇ ਥਰੂ ਅਸੀਂ ਸੈਂਟਰਲ ਏਸ਼ੀਆ ਨੂੰ ਡਾਇਰੈਕਟ ਰੂਟ ਬਣਾ ਲਾਂਗੇ, ਅਗਰ ਗਿਲਗਿਤ ਬਾਲਤਿਸਤਾਨ ਜਿਹੜਾ ਹੈਗਾ ਸਾਡੇ ਕਬਜ਼ੇ 'ਚ ਆ ਜਾਂਦਾ ਇੰਡੀਆ ਦੇ, ਔਰ ਅਸੀਂ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਗਿਲਗਿਤ ਬਾਲਤਿਸਤਾਨ ਜਿਹੜਾ ਸੀਗਾ ਉਹ ਸਾਰਾ ਏਰੀਆ ਜਿਹੜਾ ਹੈਗਾ ਉਹਨੂੰ ਆਪਣਾ ਸਟੇਟ ਡਿਕਲੇਅਰ ਕਰ ਲਿਆ। ਯਾਨੀ ਜਿਹੜਾ ਮਾਮਲਾ ਸੀਗਾ ਹੋਰ ਜ਼ਿਆਦਾ ਇੰਟਰਨੈਸ਼ਨਲਾਈਜ਼ ਹੋ ਗਿਆ। ਕਿਵੇਂ? ਆਪਾਂ ਨੂੰ ਆਪਣੇ ਫੋਰਨ ਸੈਕਟਰੀ ਨੂੰ, ਆਪਣੇ ਅੰਬੈਸਡਰਸ ਨੂੰ ਸਾਰੇ ਵਰਲਡ ਦੇ ਵਿੱਚ ਭੇਜਣਾ ਪਿਆ, ਦੱਸਣਾ ਪਿਆ ਸਾਡਾ ਕੀ ਉਹ ਹੋਏਗਾ। ਉਸ ਤੋਂ ਇਲਾਵਾ ਆਪਾਂ ਯੂਰਪੀਅਨ ਯੂਨੀਅਨ ਤੋਂ ਹੋਰ ਜਗ੍ਹਾ ਤੋਂ MPs ਲਿਆ ਕੇ, ਪੋਲੀਟੀਸ਼ੀਅਨਸ ਲਿਆ ਕੇ ਉਹਨਾਂ ਦੀ ਸੈਰ ਕਰਵਾਈ ਦਿਖਾਉਣ ਵਾਸਤੇ, ਇੱਕ ਗਾਈਡਡ ਟੂਰ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਕਿ ਜੀ ਐਵਰੀਥਿੰਗ ਇਜ਼ ਹੰਕੀ ਡੋਰੀ, ਐਵਰੀਥਿੰਗ ਇਜ਼ ਗੁੱਡ। ਉਸ ਤਰ੍ਹਾਂ ਦੀ ਚੀਜ਼ ਨਹੀਂ ਹੈ। ਮੈਂ ਤੁਹਾਨੂੰ ਦੱਸਦਾ ਕਿ ਪੱਥਰ ਮਾਰਨ ਦਾ ਏਰੀਆ ਘੱਟ ਸਕਦੇ ਹੈ, ਟੈਰੋਰਿਜ਼ਮ ਘੱਟ ਸਕਦਾ, ਆਈ ਐਗਰੀ, ਜਿਹੜੀ ਕਿ ਡਿਫੈਂਸ ਫੋਰਸਿਸ ਦੀ ਜਿਹੜੀ ਉੱਥੇ ਇੰਨਾ ਬੜਾ ਜਮਾਵੜ ਹੈ, ਲੇਕਿਨ ਕਿਆ ਤੁਸੀਂ ਲੋਕਾਂ ਦੇ ਦਿਲ ਵੀ ਜਿੱਤ ਸਕਦੇ ਇਸ ਤਰੀਕੇ ਨਾਲ? ਪ੍ਰੋਬਲਮ ਸਭ ਤੋਂ ਵੱਡੀ ਇੰਟੀਗ੍ਰੇਸ਼ਨ ਇਜ਼ ਨਾਟ ਕਿ ਤੁਸੀਂ ਬਾਈ ਫੋਰਸ ਇੰਟੀਗ੍ਰੇਟ ਕਰੋਗੇ। ਇੰਟੀਗ੍ਰੇਸ਼ਨ ਦਾ ਮਤਲਬ ਹੈ ਕਿ ਲੋਕ ਆਪਣੇ ਆਪ ਇਸ ਚੀਜ਼ ਤੇ ਐਗਰੀ ਕਰ ਜਾਣ ਕਿ ਹਾਂ ਯੈਸ ਵੀ ਆਰ। ਦੇਖੋ, ਜਿਹੜਾ ਮੇਨ ਪੋਲੀਟੀਕਲ ਜਿੰਨੇ ਵੀ ਲੀਡਰ ਸੀਗੇ ਉਹਨਾਂ ਨੇ ਕਦੇ ਇਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਕਿ ਜੰਮੂ ਐਂਡ ਕਸ਼ਮੀਰ ਇੰਡੀਆ ਦਾ ਇੰਟੈਗਰਲ ਪਾਰਟ ਨਹੀਂ ਹੈ। ਉਹ ਕਹਿੰਦੇ ਸੀ ਯੈਸ ਅਸੀਂ ਇੰਟੈਗਰਲ ਪਾਰਟ ਇੰਡੀਆ ਦੇ ਹੈ। ਕਿਸੇ ਨੇ ਵੀ ਡਿਨਾਈ ਨਹੀਂ ਕੀਤਾ, ਜਿਹਨੂੰ ਆਪਾਂ ਗੁਪਕਾਰ ਗੈਂਗ ਕਹਿੰਦੇ ਹਾਂ ਜਾਂ ਗੁਪਕਾਰ ਗੈਂਗ ਨੂੰ ਫਿਰ ਬੁਲਾ ਕੇ ਆਪਾਂ ਦਿੱਲੀ 'ਚ ਗੱਲਬਾਤ ਵੀ ਕਰਦੇ ਹਾਂ। ਉਹਨਾਂ ਸਾਰਿਆਂ ਨੇ ਹਮੇਸ਼ਾ ਇਹ ਗੱਲ ਕਹੀ ਹੈ, ਲੇਕਿਨ ਇੱਕ ਸਪੈਸ਼ਲ ਸਟੇਟਸ ਜਿਹੜਾ ਕਿ
ਸਾਡੇ ਸੰਵਿਧਾਨ ਦੇ ਵਿੱਚ ਸੀਗਾ ਉਹਨੂੰ ਵੀ ਅੰਸ਼ਕ ਤੌਰ ਤੇ ਖਤਮ ਕਰਕੇ ਜਿਹੜਾ ਸੀਗਾ ਉਹ ਇਹ ਮਾਮਲਾ ਜਿਹੜਾ ਹੈਗਾ ਹੋਰ ਜ਼ਿਆਦਾ ਉਲਝਿਆ ਰਾਦਰ ਦੈਨ ਸੁਲਝਿਆ। ਠੀਕ ਹੈ ਖਾਲੀ ਸਾਹਿਬ, ਇੱਕ ਸਵਾਲ ਦਾ ਜਵਾਬ ਦਿਓ ਸਰ, ਖੁਸ਼ੀ ਮਨਾਈਏ ਜਾਂ ਮਾਤਮ ਮਨਾਈਏ? ਨਹੀਂ ਨਹੀਂ ਇਹਦੇ ਚ ਦੇਖੋ ਇਹਦਾ ਇਹ ਜਿਹੜਾ ਹੈਗਾ ਇਹ ਰੈਟਰਿਕ ਜਿਹੜੀ ਹੈਗੀ ਸੀਰੀਅਸ ਡਿਸਕਸ਼ਨ ਦੇ ਵਿੱਚ ਨਹੀਂ ਚੱਲਦਾ ਕਿ ਆਪਾਂ ਉਹਦਾ ਖੁਸ਼ੀ ਮਨਾਈਏ ਜਾਂ ਗਮ ਮਨਾਈਏ। ਗੱਲ ਇਹ ਹੈਗੀ ਹੈ ਕਿ ਕਿਆ ਸਾਡੇ ਕੋਲ ਰੋਡ ਮੈਪ ਹੈ ਕਸ਼ਮੀਰ ਵੈਲੀ ਔਰ ਸਾਰੇ ਲੋਕਾਂ ਨੂੰ ਇੰਟੀਗ੍ਰੇਟ ਕਰਨ ਦਾ, ਦਿਲੋਂ ਦਿਲ ਜਿੱਤਣ ਦਾ ਜਾਂ ਨਹੀਂ ਹੈ? ਖਾਲੀ ਸਾਹਿਬ ਸਵਾਲ ਇਸ ਕਰਕੇ ਹੈ, ਖਾਲੀ ਸਾਹਿਬ ਜਦੋਂ ਬੀਜੇਪੀ ਕਹਿੰਦੀ ਹੈ, ਖਾਲੀ ਸਾਹਿਬ ਬੀਜੇਪੀ ਕਹਿੰਦੀ ਸੈਲੀਬ੍ਰੇਟ ਕਰਨਾ ਚਾਹੀਦਾ, ਉਹ ਕਹਿੰਦੇ ਸਾਡੇ ਲਈ ਮਾਤਾ ਨਾ ਦੇਣਾ ਸਰ, ਇਹ ਸਵਾਲ ਤਾਂ ਬਣਦਾ ਨਾ ਖਾਲੀ ਸਾਹਿਬ? ਦੇਖੋ ਇਹ ਜਿਹੜਾ ਸੈਲੀਬ੍ਰੇਟ ਕਰਨਾ ਹੈ ਜਾਂ ਦੁੱਖ ਜਤਾਉਣਾ ਇੱਕ ਜਿਹੜਾ ਡਿਫਰੈਂਟ ਕਿਸਮ ਦਾ ਨੈਰੇਟਿਵ ਆ। ਅਸਲ ਨੈਰੇਟਿਵ ਇਹ ਹੈਗਾ ਕਿ ਅਗਰ ਤੁਸੀਂ ਇਹ ਲੈ ਕੇ ਚੱਲੇ ਹੋ ਕਿ ਤੁਸੀਂ ਕੰਟਰੀ ਨੂੰ ਇੰਟੀਗ੍ਰੇਟ ਕਰਨਾ ਹੈ, ਕਿਆ ਤੁਸੀਂ ਬਾਈ ਫੋਰਸ ਇੰਟੀਗ੍ਰੇਟ ਕਰਨਾ ਹੈ ਜਾਂ ਲੋਕਾਂ ਦੀ ਵਿਲ ਨੂੰ ਜਿੱਤਣਾ ਹੈ, ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਚਲੋ ਦੇਖੋ ਕਸ਼ਮੀਰ ਦੇ ਲੋਕ, ਇਫ ਯੂ ਟੇਕ ਕਸ਼ਮੀਰ ਦੇ ਲੋਕ, ਉਹਨਾਂ ਨੂੰ ਇਹ ਫੇਅਰ ਔਰ ਇਨਸਿਕਿਉਰਿਟੀ ਹੈ ਕਿ ਆਰ ਐਸ ਐਸ ਬੀਜੇਪੀ ਦਾ ਜਿਹੜਾ ਪਲਾਨ ਹੈ ਉਹ ਡੈਮੋਗ੍ਰਾਫੀ ਪੂਰੀ ਚੇਂਜ ਕਰ ਦੇਣੀ ਹੈ ਉਹਨਾਂ ਨੇ ਕਸ਼ਮੀਰ ਦੀ, ਠੀਕ ਹੈ? ਉਹਨਾਂ ਦੀ ਕਲਚਰਲ ਜਿਹੜੀ ਆਈਡੈਂਟੀਟੀਜ਼ ਨੇ ਉਹਨਾਂ ਨੂੰ ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕਰਨੀ। ਸੋ ਦ ਓਨਲੀ ਵੇ ਉਹਨਾਂ ਨੇ ਕਸ਼ਮੀਰ ਨੂੰ ਐਕਸੈਪਟ ਕਰਵਾਉਣਾ ਦੁਨੀਆ ਦੇ ਸਾਹਮਣੇ ਇਨ ਕੋਰਟਸ ਇਜ਼ ਬਾਏ ਫੋਰਸ। ਅਗਰ ਤੁਸੀਂ ਦੇਖੋ ਕਿੰਨੀ ਆਰਮੀ ਸੀ ਆਰ ਪੀ ਐਫ ਪੁਲਿਸ ਕਸ਼ਮੀਰ ਚਲਾਈ ਹੈ, ਯੂ ਵਿਲ ਬੀ ਅਮੇਜ਼ਡ। ਤੁਸੀਂ ਅੱਜ ਹਟਾ ਦਿਓ ਆਰਮੀ ਨੂੰ ਸੀ ਆਰ ਪੀ ਐਫ ਨੂੰ, ਤੁਸੀਂ ਦੇਖੋ ਲੋਕ ਲੱਖਾਂ ਵਿੱਚ ਸਟਰੀਟਸ 'ਤੇ ਆਉਣਗੇ ਔਰ ਉਹ ਕੰਟਰੋਲ ਨਹੀਂ ਹੋਏਗਾ ਕੱਲ੍ਹ। ਸੋ ਇਹਨਾਂ ਨੇ ਨਾ ਇੱਕ ਪਰਸੈਪਸ਼ਨ ਮੈਨੇਜਮੈਂਟ ਦੇ ਇਹ ਬਹੁਤ ਐਕਸਪਰਟਸ ਨੇ, ਇਹਨਾਂ ਨੇ ਇੱਕ ਪਰਸੈਪਸ਼ਨ ਬਣਾ ਤੀ, ਦੇਖੋ ਜੀ ਅਸੀਂ ਟਰਾਈ ਕਲਰ, ਗੁਲਮਰਗ ਵਿੱਚ ਸਭ ਤੋਂ ਵੱਡਾ ਟਰਾਈ ਕਲਰ ਚੱਲ ਰਿਹਾ, ਅੱਜ ਗੁਲਮਰਗ ਵਿੱਚ ਲਗਾਤਾ ਹੈ, ਹਰੀ ਪਰਬਤ ਫੋਰਟ 'ਤੇ ਲਾਤਾ ਹੈਗਾ। ਪਰ ਅਸਲੀ ਗੱਲ ਕੀ ਹੈ? ਅਸਲੀ ਗੱਲ ਕੀ ਹੈ ਕਿ ਪੁਲਿਸ ਨੇ ਤਾਲੇ ਤੋੜੇ ਨੇ ਸ਼ੋਪਸ 'ਤੇ ਜਾ ਕੇ ਸ਼੍ਰੀਨਗਰ ਵਿੱਚ ਕਿ ਤੁਸੀਂ ਸ਼ੋਪਸ ਖੁੱਲ੍ਹੀਆਂ ਰੱਖਣੀਆਂ ਟੂ ਸ਼ੋ ਕਿ ਐਵਰੀਥਿੰਗ ਇਜ਼ ਨੋਰਮਲ। ਤੁਸੀਂ ਕਹਿਣਾ ਚਾਹੁੰਦੇ ਦਿਲੋਂ ਜਦੋਂ ਝੰਡਾ ਚੁੱਕਣਗੇ ਉਦੋਂ ਮੰਨਿਆ ਜਾਊਗਾ, ਔਰ ਅਗਰ ਦਿਲ ਵਿੱਚ ਨਹੀਂ ਆਏਗਾ ਸੋ ਕਸ਼ਮੀਰ ਜਦ ਤੱਕ ਦਿਲ ਨਾਲ ਇੰਟੀਗ੍ਰੇਟ ਨਹੀਂ ਹੋਏਗਾ ਇੰਡੀਆ ਨੂੰ ਪ੍ਰੋਬਲਮ ਰਹਿਣੀ ਚਾਹੇ ਆਰਟੀਕਲ 370 ਬਦਲੋ ਨਾ ਬਦਲੋ ਜੋ ਮਰਜ਼ੀ ਕਰੀ ਚਲੋ। ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਅਸੀਂ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ। ਬਹੁਤ ਸਾਰੇ ਸਵਾਲ ਬਾਕੀ ਹੈਗੇ ਆ ਦਿਲ ਤੋਂ, ਜਿਹੜੇ ਕਸ਼ਮੀਰੀ ਹੈਗੇ ਆ ਉਹ ਜਦੋਂ ਇਹ ਸਾਰੀਆਂ ਚੀਜ਼ਾਂ ਮੰਨਣ ਲੱਗ ਪੈਣਗੇ ਉਦੋਂ ਅਸਲੀ ਜਿੱਤ ਹੋਊਗੀ। ਵਿਕਰਮਜੀਤ ਖਰਾ ਨੇ ਜਿਹੜਾ ਵਾਜਬ ਫਰਮਾਇਆ ਕਿ ਆਰਟੀਕਲ 370 ਹੋਵੇ ਜਾਂ ਨਾ ਹੋਵੇ, ਦਿਲ ਤੋਂ ਜਦੋਂ ਏਕਤਾ ਹੁੰਦੀ ਹੈ ਉਹ ਦਿਸਣੀ ਚਾਹੀਦੀ ਹੈ, ਦਬਾਅ ਵਾਲੀ ਏਕਤਾ ਦਿਖਾਉਣੀ ਨਹੀਂ ਚਾਹੀਦੀ। ਵਾਪਸ ਆ ਰਹੇ ਕਿ ਧਾਰਾ 370 ਹਟਾਉਣ ਤੋਂ ਬਾਅਦ ਕੌਮੀ ਅਤੇ ਕੌਮਾਂਤਰੀ ਪੱਧਰ ਤੱਕ ਭਾਰਤ ਦਾ ਹਾਸਲ ਕੀ ਹੈ। ਵਿਕਰਮਜੀਤ ਜੀ, ਹੁਣ ਤਿੰਨ ਸੈਗਮੈਂਟ ਦੇ ਵਿੱਚ ਅਸੀਂ ਇਹ ਚਰਚਾ ਕਰ ਲਈ ਹੈ ਕਿ ਉੱਥੋਂ ਦੇ ਲੋਕ ਕੀ ਸੋਚਦੇ ਪਏ ਆ, ਬੀਜੇਪੀ ਕੀ ਸੋਚਦੀ ਪਈ ਹੈ, ਕਾਂਗਰਸ ਕੀ ਸੋਚਦੀ ਪਈ ਹੈ, PDP ਹੋਰ ਜਿਹੜੀਆਂ ਉੱਥੇ ਸਾਰੀਆਂ ਸਿਆਸੀ ਧਿਰਾਂ ਹੈਗੀਆਂ। ਮੇਰਾ ਸਵਾਲ ਹੈਗਾ ਵਿਕਰਮਜੀਤ, ਜਿਹੜੀਆਂ ਸਾਡੇ ਨਾਲ ਮੁਲਕ ਹੈ ਪਾਕਿਸਤਾਨ ਅਤੇ ਚਾਈਨਾ, ਗਿਲਗਿਤ ਅਤੇ ਬਾਲਿਸਤਾਨ ਦਾ ਤੁਸੀਂ ਜ਼ਿਕਰ ਕਰ ਲਿਆ, ਸਵਾਲ ਇਹ ਹੈਗਾ ਕਿ ਹੁਣ ਪੀਸ ਆ ਜਿਹੜਾ ਕੌਮਾਂਤਰੀ ਪੱਧਰ 'ਤੇ ਅਸੀਂ ਹਾਸਲ ਕਰ ਲਵਾਂਗੇ? ਦੇਖੋ, ਵੀ ਕਮ ਬੈਕ ਟੂ ਦੀ ਅਸੈਂਸ਼ਲ ਪ੍ਰੋਬਲਮ ਇਜ਼ ਜੋਗ੍ਰਾਫੀ। ਕਸ਼ਮੀਰ ਦੀ ਜੋਗ੍ਰਾਫੀ ਕੀ ਹੈ, ਉਹਦੀ ਲੋਕੇਸ਼ਨ, ਜੀਓ ਸਟ੍ਰੈਟੈਜਿਕ ਲੋਕੇਸ਼ਨ ਕੀ ਹੈ, ਰਾਈਟ? ਚਾਈਨਾ ਪਾਕਿਸਤਾਨ ਇੰਨਾ ਲੰਬਾ ਫਰੰਟੀਅਰ ਹੈ, ਉਹ ਜੰਮੂ ਤੋਂ ਸ਼ੁਰੂ ਹੁੰਦਾ ਹੈ LOC, ਫਿਰ ਚਾਈਨਾ ਨਾਲ LAC, ਸਿਆਚਨ ਉਹਦੇ ਵਿੱਚ ਆ ਰਿਹਾ, ਉਹਦੇ ਬਾਅਦ ਚਾਈਨਾ ਨਾਲ ਉਹ ਕਿੰਨਾ ਲੰਬਾ ਬਾਰਡਰ ਚੱਲਦਾ, ਇਟਸ ਨੋਟ ਅ ਬਾਰਡਰ, ਇਟ ਇਜ਼ ਕੰਟੈਸਟਡ ਫਰੰਟੀਅਰ, ਅਨਸੈਟਲਡ। ਜਿੱਥੇ ਵੀ ਬਾਰਡਰ ਆਰ ਅਨਸੈਟਲਡ ਉੱਥੇ ਇਨਸਟੇਬਿਲਿਟੀ ਇਜ਼ ਪਰਮਾਨੈਂਟ। ਸੋ ਚਾਈਨਾ ਨੇ ਤਾਂ ਕਲੀਅਰ ਇੰਡੀਕੇਸ਼ਨ ਦਿੱਤਾ ਕਿ ਉਹਨਾਂ ਨੇ ਹਮਲਾ, ਅਸੀਂ ਇਹਦੇ ਨਾਲ ਤਿੱਬਤ ਨੂੰ ਜੋੜ ਕੇ ਦੇਖੀਏ ਨਾ, ਅਸੀਂ ਅਗਰ ਟਿਬਟ ਨਾਲ ਇਹਨੂੰ ਜੋੜਦੇ ਹਾਂ ਐਂਡ ਵਿਚ ਵੀ ਆਰ ਟਰਾਇੰਗ ਟੂ ਅੰਡਰ US ਇਨਫਲੂਐਂਸ, ਅਸੀਂ ਇਹਨੂੰ ਟਿਬਟ ਨੂੰ ਰੇਜ਼ ਕਰ ਰਹੇ ਹਾਂ ਵਿਦ US ਕੋਆਪਰੇਸ਼ਨ, ਉਹ ਚਾਈਨਾ ਉਹਨੂੰ ਬੜੀ ਹੋਸਟਿਲਿਟੀ ਨਾਲ ਦੇਖਦਾ। ਔਰ ਤੁਸੀਂ ਦੇਖੋ ਚਾਈਨਾ ਦੀ ਜਿਹੜੀ ਮਿਲਟਰੀ ਮਨਿਊਵਰ ਹੈਗੀ ਇਨ ਟਿਬਟ, ਉਹ ਫੋਰਵਰਡ ਆ ਗਈ ਹੈ, ਉਹਨਾਂ ਦੇ ਜਿਹੜੇ ਫੋਰਸਿਸ ਨੇ ਉਹ ਪਰਮਨੈਂਟਲੀ ਫੋਰਵਰਡ ਡਿਪਲੋਏ ਹੋ ਗਏ ਨੇ, ਉਹਨਾਂ ਦੇ ਜਿਹੜੇ ਡਿਫੈਂਸ ਸਟਰਕਚਰਸ ਨੇ ਉਹ ਪਰਮਨੈਂਟਲੀ ਫੋਰਵਰਡ ਆ ਗਈ ਨੇ, ਐਂਡ ਉਹਨਾਂ ਦਾ ਇਨਫਰਾਸਟ੍ਰਕਚਰ ਸਾਡੇ ਤੋਂ ਬੈਟਰ ਹੈ, ਉਹ ਬਹੁਤ ਜਲਦੀ ਮੋਬਲਾਈਜ਼ ਕਰ ਸਕਦੇ ਨੇ ਔਨ ਟੂ ਦੀ LAC। ਆਰਟੀਕਲ 370 ਆਰਟੀਕਲ 370 ਦੀ ਐਬਰੋਗੇਸ਼ਨ ਦੇ ਬਾਅਦ ਡਿਵੈਲਪਮੈਂਟਸ ਆਈਆਂ ਨੇ, ਨਹੀਂ ਹਟਾਉਣ ਤੋਂ ਬਾਅਦ ਸਾਨੂੰ ਨੁਕਸਾਨ ਹੋ ਰਿਹਾ? ਦੇਖੋ ਜੀ, ਮੈਂ ਇੱਕ ਗੱਲ ਫਿਰ ਕਹਿ ਰਿਹਾ ਕਿ ਵੀ ਕੈਨੋਟ ਮੇਕ ਅ ਜਜਮੈਂਟ, 2 ਸਾਲ ਬਹੁਤ ਘੱਟ ਹੁੰਦੇ ਨੇ ਕਿਉਂਕਿ ਬਹੁਤ ਵੱਡੀ ਰੈਡੀਕਲ ਚੇਂਜ ਕੀਤੀ ਹੈ ਮੋਦੀ ਸਾਹਿਬ ਔਰ BJP ਨੇ, ਸੋ ਇਹਨੂੰ ਜੱਜ ਕਰਨ ਲਈ ਮੇ ਬੀ ਡੈਕੇਡਸ ਵਿਲ ਬੀ ਟੇਕਨ।
बट वॉट आई एम सेइंग इज कि ये जी अनसर्टनटीज़ आ गई ने इन टू द सिचुएशन और मिलिट्री प्रेशर जरा चाइना एग्जर्ट कर रहा हूँ ऑन द एल एस सी इज डायरेक्टली आफ्टर आर्टिकल 370। ठीक ठीक है दयाल सोटी साहब, साढ़े दिक्कतें भी बहुत है पर विक्रमजीत नाल भी गल कहते हैं कि सानू किसी सोल्यूशन पर पहुँचने की बजाय सानू इंतजार करना चाहिए तो इंतजार है जोड़ा वो बड़ा लंबा है दयाल सोटी साहब। तो फिर जम्मू कश्मीर के लोगों के वास्ते हुण तुसीं नवां की करन जा रहे हो, उत्थे पोलिटिकल एक्टिविटी वधाओगे जां उत्थे तुसीं डीलिमिटेशन करके आपका पोलिटिकल एक मैप सैट करोगे, की तुहाडा मोटिव की हैगा हुण दयाल सोढ़ी साहब, टारगेट की है तुहाडा? देखो केपी जी, गल इस तरह है कि जिवें पिछले समय के दौरान 370 धारा हटन तो बाद उत्थे डी डी सी दीआं चोणां होईआं, उन्हां चोणां दे विच वी लोकां ने बड़े खुल के कहा कि जे इह चोणां जम्मू कश्मीर दे विच होईआं ने तो यह जम्मू कश्मीर की एक तरक्की ते विकास ते रुजगार लई यह सच साबित होणगीआं। दूजी गल यह है कि जो किसी सूबे की तरक्की होनी है, जो उत्थों दे सूबे दे लोकां नूं रुजगार मिलना है, तो मैं थोड़ी जी एक एग्जाम्पल देऊंगा कि पंजाब ने 20 साल संताप हटाया खाड़कूबाद का, तो उहदे विच उस तों बाद किन्ने सालां दे विच बाद जाके जिहड़ा साडा पंजाब है वह तरक्की दे राह ते तुरिया। लेकिन यह जम्मू कश्मीर की बड़ी पुरानी समस्या है। मैं बड़े माण नाल कह सकदा हां कि भारतीय जनता पार्टी सबका साथ सबका विकास सबका विश्वास चाहती है और उस मुद्दे पर काम कर रही है। जो उत्थों के लोगों को रुजगार मिलना है, तरक्की होनी है, तो उन्होंने जो दिल है वह भी जो है किसी तरह के उन्होंने मन के कोई शंका नहीं होगी। वापस सूबे का दर्जा देन जा रहे हो या नहीं, या यूटी ही रखना? बिल्कुल बिल्कुल, पिछले दिनों सारे जोड़े सके इन्हों अपने इतों दीनीति पार्टियां से उन्होंने बुला के उन्होंने मीटिंग की गई है और केंद्र ने पूरा विश्वास दवाया है कि इन्हों पूरा राज का जो है दर्जा दिता जाऊगा, चोणा करवाइया जाएगी। कोई भारतीय जनता पार्टी की यहोजी मंशा नहीं है, भारतीय जनता पार्टी हमेशा राष्ट्रीय जी हैगी है वह सुरक्षा के और राष्ट्रीय एकता के विश्वास रखती है। ठीक है प्रिंस कोलर साहब, कांग्रेस न एक मुसीबत में पाता बीजेपी ने फैसला करके, कांग्रेस ना खुल के बोल सकती है ना कांग्रेस खुल के इस बारे प्रचार कर सकती है, तुसी दिक्कत विचों सिर्फ तुसी ये गल जरूर कह सकते हो कि विकास का मॉडल है जिहड़ा वो पूरे देश में जिवें किया इन्होंने ना उत्थे पहुंचा तो ना देश में पहुंचा, सिर्फ तुहाडे कोल एक सिंगल लाइन है प्रिंस कोलर साहब, जे इस तो अलावा कोई होर डिमांड है कि तां सर कृपा करके दसो, आपां पैनल च बैठे हां। नहीं गल है केपी जी, उत्थे जिहड़ी स्टेट वाले दर्जा देण वाले डिमांड है वह भी कीती और सारा कुछ इन्होंने किया, बट इन्हां दी जिहड़ी नीयत है ना वह ठीक नहीं। मुख विरोधी धिर हो, इवेंट मैनेजमेंट का तोड़ कड्डो ना सर, कोई लियाओ ना सामने सारा कुछ, वो तो कहते सेलिब्रेट कर दे पे दो साल नहीं, ये केड़ा सेलिब्रेशन ते उत्थे तनु विक्रम जी जी ने दसिया, प्रोफेसर साहब ने दसिया, इन्हां दी कड़ी गल है जी, ये ते सारा कुछ ही सेलिब्रेट कर दिया। इन्हां दी टीम मोदी जी दे थल्ले जिन्नी भी टीम है ना केपी जी, रिकमेंड दे दियो, ये सिर्फ इस काम ते लगी रहिंदी है, इन्हां दे सारे आईटी सेल दूजे तीजे के मोदी जी दी एक छवि बाहर दुनिया च किवें वधदी आ बनाउणी है, तू भावें गलत या सही है इन्हां दे गुणगान करी जाने। जिहड़ी डीडीसी दी इलैक्शन दी गल सोढ़ी साहब कर रहे हैं ना, उत्थे जिहदे कोल चार मैंबर है वह इन्हां चेयरमैन बनाता, जिहदे 10 मैंबर है उत्थे डीसी दी एप्लीकेशन दे गई है, धक्का हो रहा तो डीसी उत्ते कुंडली मार के बैठा, ये ते काम करदे पए ने, किहड़ी इह गल करदे ने कि डीडीसी चोणा ने उत्थे दिल जित लांगे फलाना जित लांगे कुछ नहीं। साहब पंजाब दे विच तुसीं पंजाब दे विच म्युनिसिपैलिटी दे चोणां च की कीता तुसीं? ਸਾਡੇ ਚ ਬੋਲਿਆ ਨਹੀਂ ਸਾਡੇ ਚ ਬੋਲਿਆ ਨਹੀਂ ਮੈਂ ਸੋਢੀ ਸਾਹਿਬ, ਦੂਜੀ ਝੂਠ ਹੀ ਬੋਲਣਾ ਚਾਹੀਦਾ। ਇੱਕ ਮਿੰਟ ਸੋਢੀ ਸਾਹਿਬ, ਤੁਸੀਂ ਕਹਿੰਦੇ ਹੋ ਨਾ ਕਿ ਜਿਹੜਾ ਅਸੀਂ ਆ ਮਾਡਲ ਆ ਸਾਡਾ, ਦੇਖੋ ਕੇਪੀ ਜੀ ਮੈਂ ਤੁਹਾਨੂੰ ਮਾੜਾ ਜਿਹਾ ਦੱਸ ਦਿਆਂ, 7ਵੇਂ ਨੰਬਰ ਤੇ ਸੀ ਜੰਮੂ ਕਸ਼ਮੀਰ ਜਿਹੜੀ ਜਦੋਂ ਇਹਨਾਂ ਨੇ ਕੀਤਾ ਹੈਲਥ ਦੇ ਮਾਮਲੇ 'ਚ, ਜਿਹੜੀ ਡਾਕਟਰਾਂ ਦੀ 3ਜੇ ਨੰਬਰ ਤੇ ਸੀ, ਜਿਹੜੇ ਜਿਹੜਾ ਹੈਗਾ ਵਾ ਲਾਈਫ ਐਕਸਪੈਕਟੈਂਸੀ ਹਿਊਮਨ ਡਿਵੈਲਪਮੈਂਟ 'ਚ, ਫਿਰ ਲੋਐਸਟ ਜਿਹੜੀ ਹੈਗੀ ਆ ਸਟੇਟ ਹੈ ਜੰਮੂ ਕਸ਼ਮੀਰ, ਪਾਵਰਟੀ ਜਿਹੜੀ ਇਹਨਾਂ ਦੀ, ਗੁਜਰਾਤ ਆਂਧਰਾ ਪ੍ਰਦੇਸ਼ ਜਿਹੜੇ ਮਾਡਲ ਦੀਆਂ ਗੱਲਾਂ ਕਰਦੇ ਨੇ, 70 ਸਾਲਾਂ 'ਚ ਇਹਨਾਂ ਦੇ ਤਾਂ ਸਾਹਮ ਨਾਲ ਕੋਈ ਕੰਮ ਹੀ ਨਹੀਂ ਆਇਆ ਦੇਸ਼ 'ਚ, ਸਾਰਾ ਕੰਮ ਤੇ ਇਹਨਾਂ 6 ਸਾਲਾਂ 'ਚ ਕੀਤਾ ਜਿਹੜੇ ਮੋਦੀ ਜੀ ਨੇ ਚਾਰਜ ਲਿਆ। ਠੀਕ ਠੀਕ ਹੈ, ਹਾਂ ਵਿਕਰਮ, आई थिंक अंदरों बीजेपी गवर्नमेंट एट द इन दिल्ली घबराई हुई है और यदा एक बड़ा वड्डा साइन ये है कि इन्होंने जिहड़ा गुपकार गैंग है फरूक अब्दुल्ला महबूबा मुफ्ती सब नूं इन्होंने प्रिजन च पा के इन्हों स्टेटमेंट्स अमित शाह जी ने भी दी, गुपकार गैंग ने, करप्ट ने, देश द्रोही ने, सब चीज़ा कहतियाँ, उही लीडर्स नूं इन्होंने कढ के प्रधानमंत्री जी नाल मीटिंग करवाई
सेम गुप वॉट दे कॉल्ड गुपकार है। अमित शाह जी ने कहा क्या सी ये गुपकार गैंग है, उन्होंने प्रधानमंत्री जी ने स्पेशल मीटिंग करवाई। इहदा मतलब यह है कि अंदरों बीजेपी गवर्नमेंट इज नर्वस क्योंकि कश्मीर इन्ना वोलाटाइल जी जगह हैगी है। इहनूं असीं उस नज़रिए नाल देख सकते कि उत्थों दे जिहड़े लोकल लीडर है उन्होंने पार्टिसिपेशन है प्रधानमंत्री मंगदे पे सी। बिकॉज बीजेपी की जिहड़ी एक्सपैरिमेंट चल रहे सी, एक तो इन्होंने अपनी पार्टी फ्लोट करती, अपनी पार्टी जी बनाई हुई है उत्थे, अपने बंदे रखे हुए हैं, फिर ये DDC डिस्ट्रिक्ट डिवेलपमेंट काउंसिल इलैक्शन करवाती, वोटा लोगों ने वोट किया, वह फर्क कोई नहीं पाया ऑन पोलिटिकल प्रोसैस इन कश्मीर। दूजा अफगानिस्तान में जिहड़ी इंस्टेबिलिटी आ रही है एंड इट्स इंपैक्ट रीजनली ऑन कश्मीर, इन्हों अंदरों घबराहट हुई है कि असी किसी ना किसी तरह दे हैव गॉन बैक टू द सेम लीडर्स जो इंडिया ने 70 साल कांग्रेस ने नैगोशिएट किया अब्दुल्लाज नाल और उन्होंने कश्मीर चलाया जिन्होंने इन्होंने बीजेपी ने कहा गुप्ता उन्होंने दे हैव गॉन बैक टू द सेम लीडर्स। चलो ठीक ठीक है मोहम्मद खालिद साहब लास्ट कमेंट सर सर जिहड़ा विक्रम जी थरा ने सवाल चुकिया कि बीजेपी अंदरों आपदे आप नूं डरी हुई महसूस करती है, इनसिक्योर महसूस करती है, वो चाहती है कि हालात है जिहड़े कंट्रोल विच होण ते वो लीडर है जिन्हां नाल पहलां 36 दा अंकड़ा बना के पेश किया जा रहा सी, परसैप्शन बिल्डिंग दा जिहड़ा सवाल तुसीं वार वार करदे पे हो, उन्हां नूं ही बुला के बैठक की गई है सर, इस नूं असीं एक सुखावां माहौल मन्नीए जां इस नूं चिंताजनक माहौल मन्नीए। मोहम्मद खालिद साहब देखो गल हैगी है KP जी अगर आपां लद्दाख की गल करिए ਉੱਥੇ ਵੀ ਜਿਹੜੇ ਦਰਾਸ ਤੇ ਕਾਰਗਿਲ ਦੇ ਲੋਕ ਹੈਗੇ ਆ ਉਹ ਖੁਸ਼ ਨਹੀਂ ਹਨ ਇਹ ਜਿਹੜਾ ਅਰੇਂਜਮੈਂਟ ਹੁਣ ਕੀਤਾ ਗਿਆ। ਕਸ਼ਮੀਰ ਵੈਲੀ ਤਾਂ ਟੋਟਲੀ ਖਿਲਾਫ ਹੈ ਇਸ ਡਿਸੀਜਨ। ਜੰਮੂ ਦੇ ਵਿੱਚ ਆਫਕੋਰਸ BJP ਦਾ ਵਰਚਸਵ ਹੈ ਪੋਲੀਟੀਕਲ, ਉਹਨੂੰ ਆਪਾਂ ਇੱਕ ਕਮਿਊਨਲ ਟਿੰਜ ਵੀ ਦੇ ਸਕਦੇ ਹਾਂ, ਉਹਨੂੰ ਜੰਮੂ ਵਰਸਿਸ ਕਸ਼ਮੀਰ ਵੀ ਦੇ ਸਕਦੇ ਹਾਂ, ਉਹਨੂੰ ਡੈਮੋਗ੍ਰਾਫਿਕ ਐਂਗਲ ਵੀ ਦੇ ਸਕਦੇ ਹਾਂ, ਲੇਕਿਨ ਬਾਈ ਐਂਡ ਲਾਰਜ ਲੋਕ ਜਿਹੜੇ ਹੈਗੇ ਆ ਉਹ ਖੁਸ਼ ਨਹੀਂ ਹਨ ਇਹ ਸਾਰੇ ਅਰੇਂਜਮੈਂਟ ਤੋਂ। ਔਰ ਇਹ ਚੀਜ਼ ਸੈਂਟਰਲ ਲੀਡਰਸ਼ਿਪ ਨੂੰ ਵੀ ਪਤਾ ਹੈ ਕਿ ਅਸੀਂ ਜਿਹੜਾ ਇਹ ਕੰਮ ਕੀਤਾ ਹੈ ਇਹਦੇ ਨਾਲ ਇਹ ਮਾਮਲਾ ਇੰਨੀ ਜਲਦੀ ਸੋਲਵ ਹੋਣ ਵਾਲਾ ਨਹੀਂ ਹੈ, ਇਸੇ ਕਰਕੇ ਪੋਲੀਟੀਕਲ ਪ੍ਰੋਸੈਸ ਸ਼ੁਰੂ ਕਰਨਾ ਵੀ ਚਾਹੁੰਦੇ ਹੈ ਔਰ ਉਹਦੀਆਂ ਇੰਪਲੀਕੇਸ਼ਨਸ ਵੀ ਉਹਨਾਂ ਦੇ ਸਾਹਮਣੇ ਹੈਗੀਆਂ ਕੀ ਹੋਣਗੀਆਂ, ਜਿਹਦੀ ਵਜ੍ਹਾ ਕਰਕੇ ਮੈਨੂੰ ਲੱਗਦਾ ਹੈ ਕਿ ਇੱਕ ਨਵਾਂ ਅਰੇਂਜਮੈਂਟ ਜਿਹੜਾ ਹੈਗਾ ਉੱਥੇ ਦੀ ਲੀਡਰਸ਼ਿਪ ਨੂੰ ਜਾਂ ਹੋਰ ਜਿਹੜੇ ਸਟੇਕ ਹੋਲਡਰਸ ਹੈ ਉਹਨਾਂ ਨੂੰ ਵਿੱਚ ਰੱਖ ਕੇ ਕਰਨਾ ਪਏਗਾ। ਉੱਥੇ ਇੰਪੋਜ਼ਿਸ਼ਨ ਅਗਰ ਕੀਤੀ ਜਾਵੇ ਕਿ ਤੁਸੀਂ ਸਿਰਫ ਇੰਪੋਜ਼ ਕਰਕੇ ਸੈਂਟਰ ਤੋਂ ਸਾਰਾ ਕੁਝ ਕਰ ਲਓਗੇ ਦੈਟ ਇਜ਼ ਨਾਟ ਪੋਸੀਬਲ। ਤੁਹਾਨੂੰ ਲੱਗਦਾ ਕਿ ਜਿਹੜਾ ਦਬਾਅ ਵਾਲੀ ਸਿਆਸਤ ਆ ਉਹਨੂੰ ਛੱਡਣਾ ਪਊਗਾ, ਇੱਕ ਵਿਚਲਾ ਰਾਹ ਜਿਹੜਾ ਕੱਢਣਾ ਪਊਗਾ। ਸਿਆਸਤ ਵਰਲਡ ਦੇ ਵਿੱਚ ਦੇਖੋ ਟੈਂਪਰੇਰੀਲੀ ਤੁਸੀਂ ਕਿਸੇ ਵੀ ਏਰੀਏ ਨੂੰ ਕੰਟਰੋਲ ਕਰ ਸਕਦੇ ਹੋ, ਕਾਬੂ ਕਰ ਸਕਦੇ ਹੋ, ਦਬਾ ਸਕਦੇ ਹੋ, ਲੇਕਿਨ ਪਰਮਾਨੈਂਟਲੀ ਅਗਰ ਤੁਸੀਂ ਕਹੋ ਉਸ ਚੀਜ਼ ਦਾ ਮਸਲਾ ਹੱਲ ਕਰ ਦੋ ਉਹ ਉੱਥੇ ਦੇ ਸਟੇਕ ਹੋਲਡਰਸ ਦੇ ਬਿਨਾਂ ਮਸਲਾ ਹੱਲ ਨਹੀਂ ਹੋ ਸਕਦਾ। ਇਹ ਸਾਰੀ ਵਰਲਡ ਦੇ ਵਿੱਚ ਤੁਸੀਂ ਦੇਖੋ, ਤੁਸੀਂ ਆਇਰਲੈਂਡ ਦੀ ਸਮੱਸਿਆ ਦੇਖ ਲਓ 200 ਸਾਲ ਤੱਕ ਚੱਲੀ, ਤੁਸੀਂ ਇਜ਼ਰਾਈਲ ਦੇ ਵਿੱਚ ਦੇਖ ਲਓ ਕੀ ਹੋਇਆ, ਉਹ ਸਾਰੀਆਂ ਜਿਹੜੀਆਂ ਸਿਚੁਏਸ਼ਨ ਹੈ ਉਹਨਾਂ ਵਿੱਚੋਂ ਇਹੀ ਨਤੀਜਾ ਅਸੀਂ ਅਖਜ਼ ਕਰ ਸਕਦੇ ਹਾਂ ਕਿ ਜਦ ਤੱਕ ਜਿੰਨੇ ਵੀ ਸਟੇਕ ਹੋਲਡਰਸ ਹੈ ਇਨਕਲੂਡਿੰਗ ਦਾ ਪੋਲੀਟੀਕਲ ਲੀਡਰਸ਼ਿਪ ਉੱਥੇ ਦੀ ਜਿਹੜੀ ਹੈਗੀ ਹੈ ਉਹਨੂੰ ਵਿੱਚ ਬਿਠਾ ਕੇ ਗੱਲ ਜਦ ਤੱਕ ਕੀਤੀ ਨਹੀਂ ਜਾ ਸਕਦੀ ਉਸ ਵੇਲੇ ਤੱਕ ਇਹ ਮਸਲਾ ਹੱਲ ਨਹੀਂ ਹੋਣਾ, ਇਹ ਸੈਂਟਰਲ ਲੀਡਰਸ਼ਿਪ ਨੂੰ ਵੀ ਪਤਾ ਹੈ। ਚਲੋ ਬਹੁਤ ਧੰਨਵਾਦ ਮੁਹੰਮਦ ਖਾਲਿਦ ਤੁਹਾਡਾ, ਪ੍ਰਿੰਸ ਕੁੱਲੋ ਤੁਹਾਡਾ ਬਹੁਤ ਧੰਨਵਾਦ, ਦਿਆਲ ਸੋਢੀ ਤੁਹਾਡਾ ਬਹੁਤ ਧੰਨਵਾਦ ਅਤੇ ਵਿਕਰਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਇਹ ਚਰਚਾ ਬਹੁਤ ਵਕਤ ਮੰਗਦੀ ਹੈ ਪਰ ਵਕਤ ਜਿੰਨਾ ਹੈਗਾ ਸਾਡੇ ਕੋਲ ਅਸੀਂ ਉਹਦੇ ਵਿੱਚ ਸਵਾਲ ਰੱਖੇ ਆ, ਉਹਨਾਂ ਦਾ ਜਵਾਬ ਤੁਹਾਡੇ ਸਾਹਮਣੇ ਪਏ ਆ, ਪਰ ਕੌਮਾਂਤਰੀ ਪੱਧਰ ਦਾ ਅਸੀਂ ਕੀ ਹਾਸਲ ਕੀਤਾ ਉਸ ਨਜ਼ਰੀਏ ਨਾਲ ਸੋਚਣ ਦੀ ਜ਼ਰੂਰਤ ਜਿੰਨੀ ਹੈਗੀ ਆ ਉਹ ਸੋਚੀ ਜਾਣੀ ਚਾਹੀਦੀ ਹੈ, ਪਰ ਅੰਦਰੂਨੀ ਖੇਤਰ ਦੇ ਵਿੱਚ ਕੌਮੀ ਪੱਧਰ 'ਤੇ ਅਸੀਂ ਕੀ ਹਾਸਲ ਕੀਤਾ ਉਹ ਸਾਨੂੰ ਜ਼ਿਆਦਾ ਵਿਚਾਰਨ ਦੀ ਲੋੜ ਹੈਗੀ ਹੈ। ਉਹ ਵਿਚਾਰਨਾ ਇਸ ਤਰੀਕੇ ਨਾਲ ਚਾਹੀਦਾ ਦਰਾਸ, ਕਰਗਿਲ ਅਤੇ ਕਸ਼ਮੀਰ ਵੈਲੀ ਉੱਥੋਂ ਦੇ ਲੋਕ ਕੀ ਸੋਚਦੇ ਪਏ ਆ, ਉਹਨਾਂ ਬਾਰੇ ਚਿੰਤਾ ਕਿੰਨੀ ਕਰਨੀ ਚਾਹੀਦੀ ਹੈ, ਇਹ ਸਵਾਲ ਬਾਕੀ ਹੈਗੇ ਆ। ਅਤੇ ਮੌਜੂਦਾ ਸਰਕਾਰ ਇਸ ਮੁੱਦੇ ਦੇ ਉੱਤੇ ਜਿਹਦੇ ਨਾਲ ਮਰਜ਼ੀ ਗੱਲਬਾਤ ਕਰੇ ਪਰ ਲੋਕਾਂ ਦੇ ਦਿਲ ਜਿੱਤਣੇ ਬਹੁਤ ਜ਼ਰੂਰੀ ਹੈ, ਜੇ ਦਿਲ ਨਾ ਜਿੱਤੇ ਗਏ ਫਿਰ ਇਹ ਸੈਲੀਬ੍ਰੇਸ਼ਨ ਕਿਸੇ ਕੰਮ 'ਤੇ ਨਹੀਂ। ਬਹੁਤ ਧੰਨਵਾਦ।